जस्ट टीवी देख रहे हो तुसीं, मैं के पी सिंह टू द पॉइंट वी तुहाडा सब दा स्वागत करदा। सवाल सीगा किसानां दा केंद्र ते अग्गे, केंद्र ने सुनवाई शुरू कर दित्ती है। तकरीबन 7 घंटे की मैराथन बैठक खत्म हुई, उस तो बाद किसानां दे चेहरे ते उहो जी निराशा नहीं सी जिहड़ी पहलां सी, पर निराशा है क्योंकि हजे तिकर किसे मुद्दे ते सहमति नहीं बनी। पर गल अगे तुरी है, किसान आसवंद भी नज़र आए हैं, केंद्रीय मंत्रियों ने गलबात सुनी भी है। एक चंगा संकेत है तो चंगे संकेत नूं चंगा ही कहना चाहिए। असी इक्को सवाल पूछांगे, मंत्रियों नाल मैराथन मंथन होया, किन्नी गल तुरी? वड्डा सवाल इस डिबेट दे विच पुछा जाएगा, केंद्रीय मंत्रियों नाल संवाद तो बाद किहड़े राह ते किसान? इस सवाल पर बहस करांगे, नाल ही तुहानूं इह वी दस दईए कि 7 घंटे की इस बैठक के दौरान लंच भी होया, चाह भी पियाई गई, इस दे नाल उत्थे परचे भी वंडे गए पंजाबी दे विच, भारतीय जनता पार्टी वालों जां कहो सरकार वालों, जिहदे विच इह दस्सिया गया कि असी किसानां लई की कुछ कीता। वो सारे मुद्दे ते चर्चा होनी लाजमी है। तो पैनल साडा मौजूद है, उन्हां दा तारुफ करा रहा प्रोफेसर मनजीत सिंह पोलीटिकल एनालिस्ट ने, सरवन सिंह चन्नी भारतीय जनता पार्टी के बुला रहे, हरदीप सिंह किंगरा कांग्रेस के बुला रहे, हरनेक सिंह बीकेयू डकौंता के बुला रहे। सत श्री अकाल जी। हरनेक सिंह जी, जिहड़ी गल तुसीं खत्म कीती सी इस तो पहलां वाली डिबेट च, उस गल तों अगे वधा रहे हैं। तुसीं कह रहे सी बेनतीजा होवेगी बैठक, बेनतीजा दे विचाले एक सवाल आके खड़ा हो गया। तुहाडे लीडर कह रहे हैं कि कुछ गलबात अगे तुरी है, तो सानूं लगता है कि केंद्र सरकार हुण अगला संवाद भी साडे नाल रचाऊगी, अगली बैठक भी होगी, पर अंदोलन साडा जारी रहेगा। हरनेक सिंह जी, देखो जी, मतलब अजे तक पेच फसिया होया है, अजे तक आप उस बैठक बारे कुछ भी ऐसा नहीं कह सकते कि उहदे विच कुछ सिट्टा निकलेगा। ये बड़ी मतलब जोर नाल गल रखी जा सकती है कि कोई बड़ा वड्डा सिट्टा नहीं निकलेगा, पर अजे तक यह नहीं कहा जा सकता भी कोई सिट्टा निकलेगा। हुण वेखो उहनूं असीं बेनतीजा कह सकने आ कि नहीं कह सकते, आने वाले अद्धे घंटे च एक घंटे च पता लग जाएगा। नहीं, चीज़ां साफ हो गई हरनेक सिंह जी, चीज़ां साफ हो चुकी हैं, तुहाडे भी आपदे लीडरां नाल गलबात होई होगी, चीज़ां साफ हो चुकी हैं। वह कहिंदे असीं मुद्दे उन्हां अगे रखे सीगे, उन्हां ने गलबात सुनी है, उस तो बाद यह गलबात भी हुई है कि रेलां तां चला दो, साडे वल्लों तां ट्रैक खाली है, गुड्स ट्रेन चलाओ। वह कहिंदे नहीं, असीं पैसेंजर भी नाल चलाउणी है। हुण तुसीं यह फैसला किया कि 18 तरीक की बैठक में फैसला किया जाऊगा? नहीं नहीं, हाँ बिल्कुल उही मैं कह रहा ना कि जदों तक सारे जिहड़े नुमाइंदे ने बाहर आके गलबात करके बकायदा जिन्ना चिर प्रेस कॉन्फ्रेंस करके आपकी स्टेटमेंट नहीं देंदे, उन्ना चिर आपां इहदे ते कोई भी मतलब कहना औखा है भी आपां अगली। चलो हरनेक सिंह जी, उन्होंने स्टेटमेंट सर असीं सुन लिया, डॉक्टर दर्शनपाल ने भी सुन लिया, राज्यपाल हरां ने भी सुन लिया, असीं उन्होंने सारे ने यही स्टेटमेंट दी है कि अंदोलन साडा जारी है, 18 तरीक नूं फैसला करांगे, 26-27 वाला अंदोलन ना बरकरार है, दिल्ली चलो वाला ट्रैक्टरां ते मार्च करना ही करना, वो ये कह रहे हैं। हाँ जी, हाँ जी, 26 ते 27 वाला बिल्कुल बरकरार है, वो करन दी लोड़ हाले खड़ी हुई है, और 26 और 27 की तैयारी दे विच सवेर तो असीं जुट जाना है, तैयारी करांगे, 26 से 27 की लोड़ हाले उवें बरकरार खड़ी हुई है। ये साफ गल है कि उहदे विचों ऐसा कुछ नहीं निकलिया कि 26 ते 27 वाले प्रोग्राम नूं सस्पेंड करना मतलब ठीक नहीं हैगा, मतलब इन्ना उहदे चों कुछ नहीं निकलिया कि 26 ते 27 वाला प्रोग्राम रोकिया जाए। ठीक है, हरदीप सिंह किंगरा, थोड़ी बहुत आस तुहानूं भी बजी है, विरोध करने लिए विरोध ना करियो सर, तुसीं वार वार कह रहे सी संवाद होना चाहिए, पर तुहाडे लीडर सर अज भी बयानबाजियां कर रहे हैं कि उत्थों कोई सिट्टा नहीं निकलना गा, कि तुसीं उस स्टैंड ते कायम हो कि मैराथन बैठकां चाहे हो जाण सिट्टा नहीं निकलूगा, हरदीप सिंह किंगरा, जां स्टैंड विच कोई तब्दीली है? देखो गलबात सुरी है, केंद्र ने सद्दा दिता है, किसान जथेबंदियां के पी सिंह उत्थे गईयां है, इन्हां दी गलबात सुनी गई है, सत्कार दा प्यार दा जिहड़ा उत्थे माहौल क्रिएट किया गया है। गलबात पहली गल वाले दिन कदे भी सिरे नहीं लगती, मैं तुहानूं कल भी आख्या सीगा पेशेंटली केंद्र सरकार ने सुनिया होएगा, मैं जित तक मेरा विचार है वह हुण आपस इंटरनल मीटिंगा करनगे भी ये कितों तक असी फलैक्सीबल होना है, किसान अपनियां मीटिंगा करनगे भी कितों तक असी रिजिड होना है, कितों तक असी फलैक्सीबल होना है। इस तरह जिहड़ा हैगा एक के पत्थर कीचे पाओ दूजे पत्थर धरिए पाओ, जिस तरह साहिब श्री गुरु ग्रंथ साहिब दे विच लिखिया पहला, राह तां वधो
फिर वेखांगे की हुंदा हैगा। तो गल तुरी है तां किसे सिरे जरूर लगेगी, भावे सिरे टुटन वाले पासे लग जाए, भावे सिरे बनने वाले पासे लग जाए, चल इह सिरे लगेगी गल हुण किसे पासे। ठीक ठीक है। एस एस चन्नी, तुहाडे ते वार वार सवाल उठदा सीगा कि तुसीं बहुत जिद्दी हो, बहुत अड़ियल हो, पर अज जिस तरीके नाल बैठक हुई है उहदे विच किसान जथेबंदियां ने ही बाहर आके किया है कि साडी गलबात उन्होंने सुनन वल पहलकदमी दिखाई है। चन्नी साहब, इस तो बाद कुछ चीज़ां बदल भी सकती हैं क्योंकि हजे रणनीति तैयार होनी है, 18 की बैठक भी सदी हुई है, 26-27 का अंदोलन जिहड़ा वो भी वड्डिया होया। चन्नी साहब, तुहानू लगता है कि बतौर पंजाब के बछिंदे होने के नाते संवाद अगे तुरै तो तुहाडे लई भी राहत है थोड़ी जी? चन्नी साहब बिल्कुल केपी जी, बहुत वड्डी राहत है, बहुत वड्डा सुकून है इस गल दे विच कि जिथे एडा वड्डा डेडलॉक सीगा और असी आई टू आई एक बंद एक दूसरे नूं देख नहीं रहे सीगे, उहदे विच रह के भी एक बहुत सार मतलब सुहिरद तरीके दे नाल जिहड़ियां मीटिंग जिहड़ी खास करके जिहड़ी साडा बीजेपी दा पंजाब यूनिट है उस लीडर दे पहल करके मिनिस्टरां नूं मिल के और हुण वी ओह मीटिंग दे विच शामिल सी और ऑल इंडिया दी जिहड़ी किसान कमेटी हैगी है संघर्ष कमेटी ओह वी सी और पंजाब दीआं वी सारीआं जथेबंदियां हाजिर सी और सब तो जरूरी हुंदा है कि एक माहौल दी सिरजना और जे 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 माहौल दी सिरजना हो जाए तां फिर गिव एंड टेक जिहड़ा हैगा ओह ईजीली हो जांदा है क्योंकि असीं सारे इक हैं, भारत वर्ष इक हैगा, किसान साडे अन्नदाता ने और कोई भी गवर्नमेंट ऑफ द डे पार्टी ऑफ द डे जिन्हें पॉलिटिक्स करनी है ਜਾਂ ਲੋਕਾਂ ਦੇ ਵਿੱਚ ਰਹਿਣਾ ਹੈਗਾ ਉਹ ਕਿਸਾਨ ਵਿਰੋਧੀ ਪੱਖ ਨਹੀਂ ਰੱਖ ਸਕਦੀ, ਕਿਸਾਨ ਵਿਰੋਧੀ ਹੋ ਨਹੀਂ ਸਕਦੀ ਔਰ ਇਹ ਗੱਲ ਬਹੁਤ ਚੰਗੀ ਹੋ ਗਈ ਹੈ ਕਿ ਕਿਸਾਨਾਂ ਨੇ ਬਹੁਤ ਲੰਬਾ ਸਮੇਂ ਦੇ ਵਿੱਚ ਆਪਣਾ ਜਿਹੜਾ ਪੱਖ ਰੱਖਿਆ ਔਰ ਜਿਹੜੇ ਐਗਰੀਕਲਚਰ ਮਿਨਿਸਟਰ ਤੇ ਦੂਸਰੇ ਮਿਨਿਸਟਰ ਸੀ ਉਹਨਾਂ ਨੇ ਬਹੁਤ ਧੀਰਜ ਦੇ ਨਾਲ ਗੱਲ ਸੁਣੀ ਹੈ ਔਰ ਬਹੁਤ ਇਤਿਹਾਸ। चन्नी साहब तुसीं कह रहे हो चलो राहत मिली है तुहानू, मेरा सवाल है चन्नी साहब कि पार्टी ये चाहती सी, सरकार ये चाहती सी, पंजाब बीजेपी की इनवॉल्वमेंट इस अंदोलन के नाल जरूर होवे क्योंकि पंजाब बीजेपी हाशिए ते सी जिन्हां नूं विचारा एक पुल बना के पेश किया गया तो उस तो बाद बैठक का प्रबंध किया गया जिस तरीके नाल तुहाडे उत्थे आगू किसानां नाल मिल रहे सीगे, किसान जथेबंदियां नाल विचर रहे सी, इउं लगदा सी कि उह आपदे ਆਪਦੇ ਡਰ ਦੇ ਮਾਰੇ ਇਹ ਸਭ ਕੁਛ ਕੇਂਦਰ ਕੋਲ ਲੈ ਗਏ, ਭਾਈ ਸਾਡੇ ਤਾਂ ਰਾਹ ਰੋਕੇ ਹੋਏ ਆ, ਸਾਡੇ ਤਾਂ ਘਰ ਰੋਕੇ ਹੋਏ, ਸਾਨੂੰ ਬਾਹਰ ਨਿਕਲਣ ਦੇ ਰਹੇ, ਇਹ ਤੁਹਾਡਾ ਆਪਦਾ ਪਾਲਾ ਮਾਰਦਾ ਪਿਆ ਸੀ ਇਸ ਲਈ ਤੁਸੀਂ ਪੁਲ ਦਾ ਕੰਮ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋ ਚੰਨੀ ਸਾਹਿਬ, ਇਹੋ ਸਮਝਾ ਇਹਨੂੰ ਕਿਉਂਕਿ ਬਾਕੀ ਪਾਰਟੀਆਂ ਤੁਹਾਡੇ ਤੋਂ ਅੱਗੇ ਜਾ ਰਹੀਆਂ ਸੀ। ਇਹ ਗੱਲ ਨਹੀਂ ਹੈਗਾ, ਪੰਜਾਬ ਦੀ ਕੋਈ ਵੀ ਪੋਲੀਟੀਕਲ ਪਾਰਟੀ ਔਰ ਕਿਸਾਨੀ ਨੂੰ ਵੰਡਿਆ ਨਹੀਂ ਜਾ ਸਕਦਾ ਔਰ ਗੱਲ ਇਸ ਤਰ੍ਹਾਂ ਦੀ ਸੀਗੀ ਕਿ ਜਿਹੜੀਆਂ ਬਾਕੀ ਪਾਰਟੀਜ਼ ਨੇ ਉਹ ਆਪੋਜੀਸ਼ਨ 'ਚ ਨੇ ਖਾਸ ਕਰਕੇ ਭਾਰਤ ਸਰਕਾਰ ਵਾਲੇ ਪਾਸਿਓਂ ਔਰ ਉਹਨਾਂ ਦਾ ਕਹਿਣਾ ਤੇ ਜਾਇਜ਼ ਵੀ ਸੀ ਵੀ ਸਾਡੀ ਸਰਵਾਈ ਨਹੀਂ ਅਸੀਂ ਕਿਉਂ ਕਰੀਏ, ਜ਼ਿੰਮੇਵਾਰੀ ਨਹੀਂ ਸਮਝਦੇ ਸੀਗੇ ਔਰ ਉਸ ਜ਼ਿੰਮੇਵਾਰੀ ਦੇ ਨਾਲ ਅੱਗੇ ਨਹੀਂ ਜਾਂਦੇ ਸੀ ਔਰ ਬੀਜੇਪੀ ਜਿਹੜੀ ਸੀਗੀ ਉਹਦਾ ਫਰਜ਼ ਬਣਦਾ ਸੀ ਔਰ ਉਹਨਾਂ ਨੇ ਇੱਕ ਫਰਜ਼ ਨਿਭਾਇਆ, ਉਹਦੇ ਵਿੱਚ ਇੱਕ ਜੇ ਬ੍ਰਿਜ ਦਾ ਕੰਮ ਵੀ ਕਰ ਜਾਏਗੀ ਬੀਜੇਪੀ ਤੇ ਜੇ ਕਿਸਾਨੀ ਦਾ ਤੇ ਪੰਜਾਬ ਦਾ ਭਲਾ ਹੋ ਜਾਏਗਾ ਕੋਈ ਮਾੜੀ ਗੱਲ ਨਹੀਂ। ਚਲੋ ਕੋਈ ਮਸਲਾ ਹੱਲ ਕਰਾਓ ਚੰਨੀ ਸਾਹਿਬ, ਠੀਕ ਹੈ ਤੁਸੀਂ ਬ੍ਰਿਜ ਬਣ ਜਾਓ ਸਰ, ਮਸਲਾ ਹੱਲ ਹੋਣਾ ਚਾਹੀਦਾ। ਮੈਂ ਬ੍ਰੇਕ ਲੈ ਰਿਹਾ, ਬ੍ਰੇਕ ਤੋਂ ਵਾਪਸ ਆਊਂਗਾ, ਪ੍ਰੈਸ ਮਨਜੀਤ ਸਿੰਘ ਕੋਲ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਗੱਲਬਾਤ ਕਿਹੜੀ ਲੀਹ ਤੇ ਪੈ ਗਈ ਹੁਣ, ਕਿਸਾਨ ਜਥੇਬੰਦੀਆਂ ਜਿਹੜੇ ਪਹਿਲੇ ਬਿਆਨ ਹੈ ਕਿ ਆ ਉਸ ਬਿਆਨ ਤੋਂ ਬਾਅਦ ਬਿਆਨ ਬਦਲਣਗੇ ਜਾਂ ਰਣਨੀਤੀ ਬਦਲੀ ਜਾਵੇਗੀ ਕੀ ਹੋਵੇਗਾ, ਬ੍ਰੇਕ ਤੋਂ ਵਾਪਸ ਆ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਇਹ ਪੁੱਛ ਰਹੇ ਹਾਂ ਕੇਂਦਰੀ ਮੰਤਰੀਆਂ ਨਾਲ ਸੰਵਾਦ ਤੋਂ ਬਾਅਦ ਕਿਹੜੇ ਰਾਹ 'ਤੇ ਕਿਸਾਨ। ਪ੍ਰਸ਼ਨ ਮਨਜੀਤ ਸਿੰਘ, ਇਉਂ ਲੱਗਦਾ ਸੀ ਪੰਜਾਬ ਬੀਜੇਪੀ ਆਈਸੋਲੇਸ਼ਨ ਵਿੱਚ ਸੀਗੀ, ਉਹ ਥੋੜ੍ਹਾ ਜਿਹਾ ਹੁਣ ਦਿਖਣ ਲੱਗ ਪਈ ਹੈ, ਇੱਥੋਂ ਤੱਕ ਗੱਲਬਾਤ ਮੈਨੂੰ ਅੱਗੇ ਤੁਰੀ ਲੱਗਦੀ ਹੈ, ਕੁਛ ਗਾਂਹ ਹੋਰ ਤੁਹਾਨੂੰ ਲੱਗਦਾ ਪਿਆ ਪ੍ਰਸ਼ਨ ਮਨਜੀਤ ਸਿੰਘ, ਤਾਂ ਮੈਨੂੰ ਦੱਸ ਦਿਓ ਕਿਰਪਾ ਕਰਕੇ, ਮੈਨੂੰ ਇੰਨਾ ਕੁ ਸਮਝ ਆਇਆ ਪੰਜਾਬ ਬੀਜੇਪੀ ਨੂੰ ਇਨਵੋਲਵ ਕਰਨਾ ਸੀ ਵਿੱਚ ਕਰ ਲਿਆ। ਮੈਂ ਦੋ ਗੱਲਾਂ ਕਰੂੰਗਾ, ਇੱਕ ਤਾਂ ਇਹੋ ਹੀ ਜਿਹੜਾ ਬੀਜੇਪੀ ਵਾਲਾ ਮੁੱਦਾ ਆਇਆ, ਬੀਜੇਪੀ ਇੱਥੇ ਬਿਲਕੁਲ ਅਲੱਗ ਥਲੱਗ ਪਈ ਸੀ ਤੇ ਬੀਜੇਪੀ ਲਈ ਇਹ ਸੁਨਹਿਰੀ ਮੌਕਾ ਲੱਗਾ ਕਿ ਉਹ ਦੁਬਾਰਾ ਕਿਸਾਨ ਲੀਡਰਾਂ ਦੇ ਸਨਮੁਖ ਹੋਵੇ ਔਰ ਸੰਵਾਦ ਰਚਾਏ। ਇੱਕ ਤੇ ਇਹ ਸੀ ਵੀ ਉਹਨਾਂ ਨੇ ਇਹ ਇੰਪ੍ਰੈਸ਼ਨ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਇੰਨੇ ਵੀ ਮਾੜੇ ਨਹੀਂ, ਦੇਖੋ ਤੁਹਾਨੂੰ ਅਸੀਂ ਇਹ ਤੁਹਾਡੀ ਮੀਟਿੰਗ ਰਖਾਤੀ ਆ ਲੀਡਰਾਂ ਨਾਲ, ਪਹਿਲਾਂ ਤਾਂ 2 ਦਿਨ ਫੋਟੋਆਂ ਆਈਆਂ ਰਾਜਨਾਥ ਸਿੰਘ ਨਾਲ ਵੀ ਆਈ, ਜਿਆਨੀ ਜੀ ਦੀ, ਗਰੇਵਾਲ ਸਾਹਿਬ ਦੀ, ਫਿਰ ਇਸੇ ਤਰੀਕੇ ਨਾਲ ਤੋਮਰ ਨਾਲ ਫੋਟੋਆਂ ਆਈਆਂ ਤੇ ਇਹ ਪ੍ਰੂਵ ਕਰਨ ਦਾ ਕਿ ਦੇਖੋ ਅਸੀਂ ਮਾੜੇ ਨਹੀਂ, ਅਸੀਂ ਤੇ ਕਿਸਾਨਾਂ ਦੇ ਹੇਤੂ ਹੈਗੇ ਆ। ਉਹ ਮੀਟਿੰਗ ਰਖਾਉਣ 'ਚ ਸਭ ਤੋਂ ਵੱਡੀ ਆਪਣੀ ਅਚੀਵਮੈਂਟ ਸਮਝਦੇ ਸੀ ਔਰ ਦੂਜੇ ਪਾਸੇ ਜਿਹੜਾ ਦਿੱਲੀ ਦੀ ਲੀਡਰਸ਼ਿਪ ਵਿੱਚ ਵੀ ਭਾਵੇਂ ਦੇਖੋ ਸਾਨੂੰ ਘਰਾਂ 'ਚ ਬੰਦ ਕੀਤਾ, ਫਿਰ ਵੀ ਦੇਖੋ ਅਸੀਂ ਕਿਸਾਨਾਂ ਨੂੰ ਉੱਥੇ ਲੈ ਤੇ ਗਏ ਨਾ, ਮੀਟਿੰਗ 'ਚ ਤੇ ਲੈ ਆਏ, ਬਾਈਕਾਟ ਤੇ ਨਹੀਂ ਹੋਣ ਦਿੱਤਾ,
इस करके उन्होंने दोहरे ही अपने फायदे जिहड़े इस गल दे उन्होंने सुकून मिलने वाला यह माहौल बनिया। रही गल के मीटिंग आने वाले समय से इहदा की बनूगा, अज की मीटिंग का की निकलिया, मेरी ऑब्जरवेशन यह है कि यह लंबी दौर की खेल चलनी आ। जे तुसीं कहो कि एक दो तीन मीटिंगां होके कोई हल निकल आऊगा, वह नहीं निकलना, उहदे कारण मैं दसदा। एक ते इह कि सरकार ने फैसला किया कि आ एक छोटा जिहा कोना हैगा पंजाब हरियाणा जिथे ज्यादा रौला पै रहा, खासकर सिर्फ पंजाब च ज्यादा रौला पै रहा जिथे MSP मिलती सी, असीं इहनां नूं घेराबंदी करके सूत्र कर लांगे। प्रसमजीत सिंह जिहड़ा शब्द तुसीं छोटा जिहा कोना वरत्या, मैनूं लगदा तुसीं इह कहना चाह रहे हो कि इत्थे लोक सभा दी सीटां बहुत थोड़ियां, इत्थे प्रेजेंस इहनां दी ज्यादा है नहीं, ज्यादा इहनां नूं फायदा हुंदा नहीं गा, उह कैलकुलेशन तुसीं छोटा जिहा कोना कह रहे हो। सारे भारत का ताज नजर आउंदा सी, जदों कदे होर अनाज नहीं सी मिलदा ते भुखे मरदे सी, बाहरों अनाज मंगाउणा पैंदा सी, ते इही बहुत वड्डा लगदा सी पंजाब, हरियाणा भी बहुत वड्डा लगदा सीगा, हुण उह छोटा जिहा लगदा क्योंकि उहनां दे अनाज दी लोड़ नहीं, उहनां दे कम दी लोड़ नहीं, ਉਹ ਜਿੱਧਰ ਨੂੰ ਜਾਣਾ ਜਾਣ, ਇਸ ਕਰਕੇ ਵੀ ਛੋਟਾ ਲੱਗਦਾ। ਤੇ ਪੋਲੀਟੀਕਲੀ ਤੇ ਹੈ ਹੀ ਆ ਕਿ ਸੀਟਾਂ ਇਹਨਾਂ ਦੀਆਂ ਤੇ ਸਾਰੀਆਂ 23 ਸੀਟਾਂ ਬਣਦੀਆਂ ਦੋਵਾਂ ਸੂਬਿਆਂ ਦੀਆਂ ਰਲਾ ਕੇ ਵੀ, ਇਸ ਲਈ ਉਹਨਾਂ ਨੂੰ ਡਿਸਮਿਸਿਵ ਐਟੀਚਿਊਡ ਹੋ ਸਕਦਾ। ਅਗਲੀ ਗੱਲ ਜਿਹੜੀ ਇੰਪੋਰਟੈਂਟ ਮੈਨੂੰ ਲੱਗ ਰਹੀ ਆ, KP ਸਿੰਘ ਤੁਸੀਂ ਦੇਖਦੇ ਰਹੋ ਇਹ ਖਿੱਚਾਤਾਣੀ ਹੋਣੀ ਆ। ਅੱਜ ਵੀ ਇੱਕ ਦੂਜੇ ਨੇ ਆਪੋ ਆਪਣੇ ਪਰ ਤੋਲੇ ਆ, ਇਹ ਮੀਟਿੰਗਾਂ ਲਗਾਤਾਰ ਪਰ ਤੋਲਣ ਦੀਆਂ ਹੋਣਗੀਆਂ ਕਿ ਉਹ ਕਿੱਥੇ ਅੱਖ ਚਮਕਦੇ ਆ ਤੇ ਇਹ ਕਿੱਥੇ ਅੱਖ ਚਮਕਦੇ ਆ। ਪਰ ਜੋ ਕਿਸਾਨਾਂ ਦੀਆਂ ਉਮੀਦਾਂ ਪੰਜਾਬ ਦੇ ਅੰਦਰ ਬਣੀਆਂ ਹੋਈਆਂ ਉਹ ਹੈਗੀਆਂ ਕਿ ਸਾਡੀ MSP ਕਾਨੂੰਨ ਨੂੰ ਬਦਲ ਕੇ ਘੱਟੋ ਘੱਟ ਇਹ ਦੋਵਾਂ ਸਟੇਟਾਂ ਲਈ ਤੇ ਪੱਛਮੀ UP ਲਈ ਜਿੱਥੇ MSP ਮਿਲ ਰਹੀ ਆ ਕਾਨੂੰਨ ਦੇ ਅੰਦਰ ਪ੍ਰੋਵੀਜ਼ਨ ਹੋਵੇ, ਸਿੰਪਲੀ ਕੋਈ ਆਰਡਰ ਨਾ ਕੀਤਾ ਜਾਏ, ਭਰੋਸਾ ਨਾ ਦਿੱਤਾ ਜਾਏ, ਉਹ ਕੱਲ ਨੂੰ ਸਰਕਾਰ ਬਦਲੂਗੀ ਤੇ ਭਰੋਸੇ ਉੱਡਦੇ ਹੀ ਰਹਿਣਗੇ। ਇਸ ਲਈ ਜਿਹੜੀ ਇਹ ਮੰਗ ਆ ਇਹ ਸੈਂਟਰ ਲਈ ਮਨਜ਼ੂਰ ਨਹੀਂ ਹੋਊਗੀ। ਆ ਤੁਸੀਂ ਹੋਰ ਤੇ ਗੱਲ ਛੱਡੋ, ਗੱਡੀਆਂ ਵਾਲੀ ਗੱਲ ਹੀ ਨਹੀਂ, ਨਵਾਂ ਸਿਆਪਾ ਹੀ ਖੜਾ ਕੀਤਾ ਨਾ, ਗੱਡੀਆਂ ਪੈਸੰਜਰ ਗੱਡੀਆਂ ਕਿਹੜੀਆਂ ਦੇਸ਼ ਦੇ ਵਿੱਚ ਕੂਕਾ ਮਾਰਦੀਆਂ ਫਿਰਦੀਆਂ, ਕਿਤੇ ਨਹੀਂ ਚੱਲਦੀਆਂ, ਫਿਰ ਵੀ ਉਹ ਗੱਲ ਉਹਨਾਂ ਨੇ ਕਿਸਾਨਾਂ ਦੀ ਨਹੀਂ ਸੁਣੀ। ਇਸ ਲਈ ਜਿਹੜੀ ਆਪਣੀ ਈਨ ਸੈਂਟਰ ਦੀ ਸਰਕਾਰ ਮਨਾਉਣੀ ਚਾਹੁੰਦੀ ਆ, ਪਰ ਮੈਂ ਦੂਜੇ ਪਾਸੇ ਦੱਸਦਿਆਂ ਮੈਂ ਕਿਸਾਨਾਂ ਦੇ ਲੀਡਰਾਂ ਨਾਲ ਇਨ ਟੱਚ ਰਹਿੰਦਾ, ਉਹ ਵੀ ਕਹਿੰਦੇ ਆ ਕਿ ਅਸੀਂ ਇਹ ਫੈਸਲਾ ਕੀਤਾ ਕਿ ਇੱਕ ਸਾਲ ਤੇ ਅਸੀਂ ਘੱਟੋ ਘੱਟ ਹੋਰ 22 ਦੀਆਂ ਇਲੈਕਸ਼ਨਾਂ ਵੀ ਨਿਗਾ ਸਕਦੇ ਹਾਂ ਅਸੀਂ ਐਸੇ ਮੋਡ ਦੇ ਵਿੱਚ। ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ ਪ੍ਰਸਮਜੀਤ ਸਿੰਘ, ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ। ਨਿੱਕੀ ਗੱਲ ਜ਼ਰੂਰੀ ਕਰਨੀ KP ਸਿੰਘ, ਮੈਨੂੰ ਇਹ ਲਗਾਤਾਰ ਇੱਕ ਖਤਰਾ ਲੱਗ ਰਿਹਾ ਕਿ ਜੇ ਸਟੇਲਮੇਟ ਇਸੇ ਤਰ੍ਹਾਂ ਬਣਦਾ ਰਿਹਾ ਤਾਂ ਲੋਕਾਂ ਦਾ ਮੂਡ ਬਦਲਣ ਲੱਗਿਆਂ ਵੀ ਦੇਰ ਨਹੀਂ ਲੱਗਦੀ, ਇਹਦੇ ਵਿੱਚੋਂ ਇੱਕ ਨਵੀਂ ਰਾਜਨੀਤਿਕ ਲਹਿਰ ਵੀ ਉੱਠ ਸਕਦੀ ਹੈ ਜਿਹੜੀ ਸੂਬਿਆਂ ਦੇ ਵੱਧ ਅਧਿਕਾਰਾਂ ਦੀ ਹੋਊਗੀ। ਤੁਸੀਂ ਇੱਕ ਬਹੁਤ ਇੰਪੋਰਟੈਂਟ ਤੇ ਬਹੁਤ ਵੱਡੀ ਗੱਲ ਕਹਿਤੀ ਪ੍ਰਸਮਜੀਤ ਸਿੰਘ, ਇੱਕ ਸਾਲ 2022 ਉਹ ਖੁਦ ਕਹਿ ਰਹੇ, ਲੀਡਰ ਖੁਦ ਕਹਿ ਰਹੇ ਆ, ਕਹਿੰਦੇ ਸਾਨੂੰ ਕੋਈ ਪਰਵਾਹ ਨਹੀਂ, ਸਾਡੀ 10 ਦਿਨਾਂ ਤੱਕ ਕਣਕ ਬੀਜੀ ਜਾਣੀ ਆ, ਅਸੀਂ ਆਪਣੇ ਤੰਬੂਆਂ 'ਚ ਪੱਕੇ ਡੇਰੇ ਲਾ ਕੇ ਰਜਾਈਆਂ ਲੈ ਕੇ ਬਹਿ ਜਾਣਾ ਆ, ਅਸੀਂ ਆਉਣ ਵਾਲੇ ਲੰਬੇ ਸਮੇਂ ਤੱਕ ਇਹਨੂੰ ਲੜਨ ਲਈ ਤਿਆਰ ਬੈਠੇ ਆ, ਸਤੰਬਰ ਤੱਕ ਤੇ ਆਉਣ ਵਾਲੇ ਸਤੰਬਰ ਤੱਕ ਤੇ ਪੱਕਾ ਹੀ ਉਹ ਕਹਿੰਦੇ ਕਿ ਸਾਨੂੰ ਕੋਈ ਪਰਵਾਹ ਨਹੀਂ, ਸਾਡੇ ਕੋਲ ਇੰਨਾ ਜਿਵੇਂ ਕੋਈ ਫੌਜ ਆਪਣੇ ਪਰ ਤੋਲਦੀ ਆ ਜਾਂ ਫੌਜ ਆਪਣਾ ਰਾਸ਼ਨ ਪਾਣੀ ਦੇਖਦੀ ਆ ਤੇ ਆਪਣੀ ਨਫਰੀ ਦੇਖਦੀ ਆ, ਉਸ ਹਿਸਾਬ ਨਾਲ ਕਹਿ ਰਿਹਾ ਕਿ ਸਾਡੀ ਫੌਜ ਦੇ ਵਿੱਚ ਕਿੰਨੀ ਹਿੰਮਤ ਆ। ਹਰਨੇਕ ਸਿੰਘ ਜੀ, ਤੁਹਾਡੀ ਪੇਸ਼ੈਂਸ ਦਾ ਇਮਤਿਹਾਨ ਹੈ ਹੁਣ, ਤੁਹਾਡੀ ਅਣਖ ਦਾ ਇਮਤਿਹਾਨ ਹੈ ਹਰਨੇਕ ਸਿੰਘ। ਜਿਹੜੀ ਗੱਲ ਪ੍ਰੋਫੈਸਰ ਮਨਜੀਤ ਸਿੰਘ ਕਹਿ ਰਹੇ ਆ ਕਿ ਇਹੀ ਲੀਡਰ ਤੁਹਾਡੇ ਗੱਲ ਕਹਿ ਰਹੇ ਆ ਕਿ ਚਾਹੇ ਸਾਲ ਕਰਨਾ ਪਵੇ ਅੰਦੋਲਨ ਅਸੀਂ ਡਟੇ ਰਵਾਂਗੇ, ਹਰਨੇਕ ਸਿੰਘ ਦੇਖੋ ਜੀ ਗੱਲ ਇਹ ਆ ਨਾ ਕਿ ਹੁਣ ਜਿਹੜਾ ਇਹ ਮਸਲਾ ਪੂਰਾ ਚਾਰੇ ਕਾਨੂੰਨਾਂ ਵਾਲਾ ਹੈ ਆ, ਅਗਰ ਇਹ ਕਾਨੂੰਨ ਲਾਗੂ ਹੁੰਦੇ ਨੇ ਵਾਪਸ ਨਹੀਂ ਹੁੰਦੇ, ਅਗਰ ਇਹ ਵਾਪਸ ਨਹੀਂ ਹੁੰਦੇ ਤਾਂ ਜ਼ਿੰਦਗੀ ਭਰ ਲਈ ਸਾਡੇ ਅੱਗੋਂ ਰੋਟੀ ਦੀ ਥਾਲੀ ਚੱਕ ਲਈ ਜਾਣੀ ਹੈ, ਜ਼ਿੰਦਗੀ ਭਰ ਲਈ ਅਸੀਂ ਜ਼ਮੀਨਾਂ ਦੇ ਮਾਲਕਾਂ ਤੋਂ ਕਾਰਪੋਰੇਟ ਕੰਪਨੀਆਂ ਦੇ ਨੌਕਰ ਦੇ ਰੂਪ ਦੇ ਵਿੱਚ ਕੰਮ ਕਰਾਂਗੇ, ਜ਼ਿੰਦਗੀ ਭਰ ਲਈ ਸਾਡੇ ਬੱਚਿਆਂ ਦਾ ਭਵਿੱਖ ਹਨੇਰੇ 'ਚ ਚਲਾ ਜਾਣਾ ਹੈ, ਸਾਡੇ ਉਹ ਬੱਚੇ ਜਿਹੜੇ ਅੱਜ ਇਹਨਾਂ ਜ਼ਮੀਨਾਂ ਦੇ ਮਾਲਕ ਕਹਾਉਂਦੇ ਨੇ, ਜਿਹਦੇ ਸਿਰਫ ਮਾਲਕੀ ਕਰਕੇ ਅਸੀਂ ਆਪਣੇ ਆਪ ਨੂੰ ਸਰਦਾਰ ਕਹਿੰਦੇ ਹਾਂ, ਸਰਦਾਰ ਕਹਾਉਂਦੇ ਹਾਂ, ਸਾਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਸਾਡੀ ਅਣਖ ਹੈ, ਸਾਡਾ ਮਾਣ ਸਨਮਾਨ ਇਸ ਜ਼ਮੀਨ ਦੇ ਨਾਲ ਜੁੜਿਆ ਹੈ। ਸੋ ਅੱਜ ਜਦੋਂ ਸਾਡੇ ਤੋਂ ਸਾਰਾ ਕੁਝ ਖੋਇਆ ਜਾ ਰਿਹਾ ਹੈ ਤਾਂ ਮੈਂ ਕਹਿੰਦਾ ਜਿਹੜਾ ਪ੍ਰੋਫੈਸਰ ਮਨਜੀਤ ਸਿੰਘ ਇੱਕ ਸਾਲ ਕਹਿ ਰਹੇ ਨੇ ਨਾ, ਇੱਕ ਸਾਲ ਵੀ ਘੱਟ ਹੈ, ਇੱਕ ਸਾਲ ਦੀ ਬਜਾਏ 2 ਸਾਲ 5 ਸਾਲ 7 ਸਾਲ ਤੱਕ ਸਾਡੇ ਕੋਲ ਇੰਨੀ ਸਮਰੱਥਾ ਹੈ ਆ ਕਿ ਅਸੀਂ ਲੜ ਸਕਦੇ ਹਾਂ। ਅੱਜ ਦੇ ਸਮੇਂ ਪੰਜਾਬ ਦੇ ਕਿਸਾਨ ਦੀ ਰਾਜਨੀਤਿਕ ਚੇਤਨਾ ਨੂੰ ਜਿਸ ਤਰ੍ਹਾਂ ਅਸੀਂ ਚੰਗਿਆੜੀ ਦਿੱਤੀ ਏ ਔਰ ਉਹਨੂੰ ਰਾਜਨੀਤਿਕ ਚੇਤਨਾ ਜਿਸ ਤਰ੍ਹਾਂ ਵਧੀ ਏ ਕਿਸਾਨ ਦੀ ਪੰਜਾਬ ਦੇ ਦੀ, ਉਹਦੇ ਵਿੱਚੋਂ ਹੁਣ ਤੁਸੀਂ ਇਹ ਵੇਖ ਲਓ ਅਸੀਂ
ਪਲੇਟਫਾਰਮਾਂ ਤੇ ਬੈਠ ਕੇ ਝੋਨਾ ਵੱਢਿਆ ਔਰ ਅਸੀਂ ਆਪਦੀ ਜਿਹੜਾ ਉਹਨਾਂ ਸ਼ਮੂਲੀਅਤ ਨਹੀਂ ਘਟਣ ਦਿੱਤੀ। ਅਸੀਂ ਪਲੇਟਫਾਰਮਾਂ ਤੇ ਬੈਠ ਕੇ ਕਣਕ ਬੀਜੀ ਔਰ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਅਸੀਂ ਆਪਦੀ ਸ਼ਮੂਲੀਅਤ ਨਹੀਂ ਘਟਣ ਦਿੱਤੀ। ਸੋ ਇਹ ਅੱਜ ਅਸੀਂ ਕੋਈ ਸਿਰਫ ਐਵੇਂ ਬੱਕੜਵਾ ਨਹੀਂ ਮਾਰ ਰਹੇ, ਇਹ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਉਹਨਾਂ ਦੀ ਲਗਨ ਏ ਉਹ ਕਹਿ ਰਹੀ ਏ ਕਿ ਇਹ ਕਾਨੂੰਨ ਵਾਪਸ ਹੋਣੇ ਚਾਹੀਦੇ ਨੇ, ਅਸੀਂ ਲੜਨ ਲਈ ਤਿਆਰ ਹਾਂ, ਸਾਨੂੰ ਲੜਾਓ, ਬੇਸ਼ੱਕ 2 ਸਾਲ ਦੀ ਬਜਾਏ ਸਾਨੂੰ 5 ਸਾਲ ਲੜਾਓ, ਅਸੀਂ ਲੜਨ ਲਈ ਤਿਆਰ ਹਾਂ ਔਰ ਲੜਾਂਗੇ। ਠੀਕ ਹੈ ਚੰਨੀ ਸਾਹਿਬ, ਵੈਸੇ ਮੈਂ ਕਦੇ ਵੀ ਇਹੋ ਜਿਹਾ ਭਾਵਨਾ ਵਾਲਾ ਜ਼ਿਕਰ ਨਹੀਂ ਕਰਨਾ ਚਾਹੁੰਦਾ ਗਾ, ਪਰ ਜਦੋਂ ਇੱਕ ਕਿਸਾਨ ਕਵੇ ਕਿ ਸਾਡੇ ਕੋਲ ਤੁਸੀਂ ਥਾਲੀ ਚੱਕ ਰਹੇ ਹੋ, ਸਰ ਇਹ ਕਿਸਾਨ ਦੇ ਸ਼ਬਦ ਮੈਨੂੰ ਤਾਂ ਬਹੁਤ ਦੁੱਖ ਦੇ ਰਹੇ ਆ। ਦੁੱਖ ਇਸ ਕਰਕੇ ਦੇ ਰਿਹਾ, ਇਹ ਉਹ ਕਿਸਾਨ ਹੈ ਸਰ ਜਿਹੜਾ ਪੂਰੇ ਮੁਲਕ ਦਾ ਢਿੱਡ ਭਰਦਾ ਰਿਹਾ, ਇਹ ਉਹ ਕਿਸਾਨ ਹੈ ਜਿਸ ਨੂੰ ਵੱਡਾ ਵੱਡਾ ਕਰਕੇ ਦੇਖਿਆ ਜਾਂਦਾ, ਇਹ ਉਹ ਕਿਸਾਨ ਹੈ ਜਿਸਦੇ ਕੋਲੋਂ ਤੁਸੀਂ ਅੰਨ ਮੰਗਦੇ ਰਹੇ ਹੋ, ਅਸੀਂ ਸਾਰਾ ਦੇਸ਼ ਅੰਨ ਮੰਗਦਾ ਰਿਹਾ। ਉਹ ਕਿਸਾਨ ਜਦੋਂ ਇਹ ਗੱਲ ਕਹਿੰਦਾ, ਚੰਨੀ ਸਾਹਿਬ ਮੈਨੂੰ ਤਾਂ ਬਹੁਤ ਦੁੱਖ ਹੋ ਰਿਹਾ। ਅਤੇ ਇੱਕ ਗੱਲ ਜਿਹੜੀ ਇਹਨਾਂ ਨੇ ਕਹੀ ਹੈ, ਜਿੰਨੇ ਸਾਲ ਮਰਜ਼ੀ ਅੰਦੋਲਨ ਚੱਲੇ ਅਸੀਂ ਚਲਾਵਾਂਗੇ, ਇਹਦਾ ਮਤਲਬ ਕੇਂਦਰ ਸਰਕਾਰ ਤੋਂ ਇਹ ਖਾਸੇ ਨਾਰਾਜ਼ ਹੈ, ਰਾਹਤ ਤੁਹਾਡੇ ਲਈ ਨਹੀਂ ਹੈਗੀ ਚੰਨੀ ਸਾਹਿਬ? ਦੇਖੋ ਕੇਵੀ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਅੱਜ ਦਾ ਇੰਨਾ ਮੈਰਾਥੋਨ ਲੰਮੀ ਮੀਟਿੰਗ ਹੋਈ ਹੈਗੀ ਹੈ, ਉਹ ਐਵੇਂ ਮੀਟਿੰਗ ਨਹੀਂ ਹੋਈ ਔਰ ਇੰਨੇ ਜਿਹੜੀ ਬਹੁਤ ਸੀਰੀਅਸਨੈਸ ਦੇ ਨਾਲ ਜਿਹੜੀਆਂ ਗੱਲਾਂ ਸੁਣੀਆਂ ਗਈਆਂ ਨੇ, ਉਹਨਾਂ ਦਾ ਕੋਈ ਮਤਲਬ ਹੈ ਜਿਸ ਕਰਕੇ ਐਡੀ? ਨਹੀਂ ਤਾਂ ਇਹ ਜਿਸ ਤਰ੍ਹਾਂ ਪਹਿਲਾਂ ਸੈਕਟਰੀ ਲੈਵਲ ਦੀ ਮੀਟਿੰਗ ਹੋਈ ਸੀ, ਘੰਟੇ ਬਾਅਦ ਇਹ ਸਾਰੀਆਂ ਕਿਸਾਨ ਜਥੇਬੰਦੀਆਂ ਬਾਹਰ ਆ ਗਈਆਂ ਸੀਗੀਆਂ। ਸੋ ਸਾਨੂੰ, ਮੈਂ ਇੱਕ ਤਾਂ ਇਹ ਗੱਲ ਕਹਿਣੀ ਚਾਹੁੰਦਾ, ਦੂਸਰਾ ਜਿਹੜਾ ਪ੍ਰੋਫੈਸਰ ਸਾਹਿਬ ਨੇ ਕਿਹਾ ਕਿ ਬਹੁਤ ਲੰਬਾ ਜਿਹੜਾ ਹੈਗਾ ਸੰਘਰਸ਼ ਹੈ, ਆਪਾਂ ਨੂੰ ਇਹੋ ਜਿਹਾ, ਮੇਰਾ ਖਿਆਲ ਇੱਕੇ ਮੁਲਕ ਦੇ ਬਛਿੰਦੇ ਹੈ, ਉਹੀ ਸਾਰਾ ਸਾਡਾ ਦੇਸ਼ ਹੈ, ਇੱਦਾਂ ਦੀਆਂ ਜਿਹੜੀਆਂ ਭਵਿੱਖਬਾਣੀਆਂ ਨਹੀਂ ਕਰਨੀਆਂ ਚਾਹੀਦੀਆਂ। ਔਰ ਕਿਸਾਨ ਲੀਡਰ ਕਹਿ ਰਹੇ ਹੈ ਜੀ, ਤਾਂ ਹਰਨੇਕ ਸਿੰਘ ਨੇ ਕਿਹਾ, ਮੈਂ ਉਸ ਗੱਲ ਤੇ ਆ ਰਿਹਾ ਕਿ ਜਿਹੜੀ ਥਾਲੀ ਚੱਕਣ ਵਾਲੀ ਗੱਲ ਹੈਗੀ ਹੈ, ਹੁਣ 180 ਲੱਖ ਮੀਟਰਿਕ ਟਨ ਜਿਹੜਾ ਝੋਨਾ ਹੈਗਾ ਉਹ ਭਾਰਤ ਸਰਕਾਰ ਨੇ ਚੱਕਿਆ ਇੱਕ ਇੱਕ ਦਾਣਾ, ਔਰ ਜਿੱਥੋਂ ਤੱਕ ਇਹ ਕਹਿ ਰਹੇ ਸਾਡੇ ਮੂਹਰੋਂ ਥਾਲੀ ਚੱਕ ਲਈ, ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੈਗਾ ਕਿ ਦੋਨੋਂ ਗੱਲਾਂ ਇਹ ਜਿਹੜੀਆਂ ਹੈਗੀਆਂ ਨੇ, ਇਹਨਾਂ ਦਾ ਪ੍ਰਚਾਰ ਬਹੁਤ ਹੋ ਗਿਆ। ਦੇਖੋ, ਨਾ ਤਾਂ MSP ਬੰਦ ਹੋਈ ਹੈ, ਨਾ MSP ਬੰਦ ਹੋਣੀ ਹੈ, ਔਰ ਨਾ ਮੰਡੀ ਸਿਸਟਮ ਬੰਦ ਹੋਇਆ, ਨਾ ਹੋਣਾ ਹੈ। ਅੱਛਾ, ਦੂਸਰਾ ਜਿਹੜਾ ਹੈਗਾ, ਕੋਈ ਸਾਡੀ ਕੰਪਲਸ਼ਨ ਨਹੀਂ ਕੀਤੀ ਕਿਸੇ ਲਾਅ ਦੇ ਵਿੱਚ ਕਿ ਜੀ ਇਹ ਤੁਸੀਂ ਮੰਡੀ 'ਚ ਆਪਣਾ ਜਿਹੜੀ ਜਿਨਸ ਹੈ ਲੈ ਕੇ ਨਹੀਂ ਜਾਣੀ, ਇੱਕ ਗੱਲ। ਦੂਸਰਾ, ਕਿਸੇ ਕਾਰਪੋਰੇਟ ਘਰਾਣੇ ਦੇ ਨਾਂ ਤੇ ਜ਼ਮੀਨਾਂ ਨਹੀਂ ਹੋਈਆਂ, ਕੋਈ ਬੰਦਿਸ਼ ਨਹੀਂ ਹੈਗੀ ਕਿ ਜੀ ਤੁਸੀਂ ਕਿਸੇ ਕਾਰਪੋਰੇਟ ਘਰਾਣੇ ਨੂੰ ਠੀਕ ਹੈ ਚੰਨੀ ਸਾਹਿਬ ਆਪਣੀ ਜ਼ਮੀਨ ਦੇਣੀ ਹੈ ਕਿ ਜੀ ਆਪ ਨਹੀਂ ਚੰਨੀ ਸਾਹਿਬ ਠੀਕ ਹੈ ਔਰ ਉਹ ਖੇਤੀ ਦਾ ਤੁਹਾਡੀ ਸਰ ਅੱਜ ਵੀ ਸਰ ਇਸ ਬੈਠਕ ਤੋਂ ਬਾਅਦ ਤੁਹਾਡੀ ਅੱਜ ਵੀ ਉਹੀ ਸਟੇਟਮੈਂਟ ਹੈ ਸਰ ਜਿਹੜੀ 2 ਮਹੀਨੇ ਪਹਿਲਾਂ ਸੀ ਸਰ? ਮੈਨੂੰ ਤੁਹਾਡੀ ਸਟੇਟਮੈਂਟ ਦੇ ਵਿੱਚ ਕੋਈ ਬਦਲਾਅ ਨਜ਼ਰ ਨਹੀਂ ਆਇਆ ਚੰਨੀ ਸਾਹਿਬ। ਆਪਣੀਆਂ ਪੁਰਾਣੀਆਂ ਡਿਬੇਟ ਚੱਕ ਕੇ ਸੁਣ ਲਿਓ ਸਰ, ਸੇਮ ਇਹੀ ਸਟੇਟਮੈਂਟ ਹੈ। ਦਿਵਾਲੀ ਤੇ ਕਿਸਾਨਾਂ ਨੂੰ ਦਿੱਲੀ ਨੇ ਕੀ ਦਿੱਤਾ ਤੇ ਹੁਣ ਕਿਸਾਨ ਦਿੱਲੀ ਨੂੰ ਕੀ ਸੁਨੇਹਾ ਦੇਣਗੇ? ਬ੍ਰੇਕ ਤੋਂ ਵਾਪਸ ਆ ਕੇ ਪੁੱਛੂਗਾ। ਸਰ, ਅਸੀਂ ਇਹ ਪੁੱਛ ਰਹੇ ਹਾਂ ਇਸ ਚਰਚਾ ਵਿੱਚ, ਕੇਂਦਰੀ ਮੰਤਰੀਆਂ ਨਾਲ ਸੰਵਾਦ ਤੋਂ ਬਾਅਦ ਕਿਹੜੇ ਰਾਹ ਤੇ ਕਿਸਾਨ? ਸਰ, ਸਵਾਲ ਇਹ ਹੈਗਾ ਕਿ ਚੰਨੀ ਸਾਹਿਬ ਦੀ ਜਿਹੜੀ ਸਟੇਟਮੈਂਟ ਹੈਗੀ ਹੈ, ਮੈਨੂੰ ਲੱਗਦਾ ਇਨ ਬਿਨ ਸਟੇਟਮੈਂਟ BJP ਦੇ ਹਰ ਆਗੂ ਦੀ ਹੋਵੇਗੀ, ਹਰਦੀਪ ਸਿੰਘ ਕਿੰਗਰਾ, ਜੇ ਮੈਂ ਗਲਤ ਨਹੀਂ ਹਾਂ ਤਾਂ। ਹਰਦੀਪ ਸਿੰਘ ਕਿੰਗਰਾ, ਮੇਰਾ ਸਵਾਲ ਇਹ ਹੈ ਕਿ ਇੰਨੇ ਘੰਟੇ ਬੈਠਕ ਕਰਨ ਤੋਂ ਬਾਅਦ ਕਿਸਾਨ ਨੂੰ ਜੇ ਇਹ ਲੱਗਦਾ ਕਿ ਹਜੇ ਨਤੀਜਾ ਨਿਕਲਣ ਦੀ ਉਮੀਦ ਸਾਨੂੰ ਨਹੀਂ ਹੈਗੀ, ਇੰਨੇ ਸਾਲ ਅੰਦੋਲਨ ਚਲਾਉਣਾ ਪਵੇ ਅਸੀਂ ਉਹ ਵੀ ਚਲਾਵਾਂਗੇ, ਹਰਦੀਪ ਸਿੰਘ ਕਿੰਗਰਾ, ਮੈਨੂੰ ਸਥਿਤੀ ਕੋਈ ਚੰਗੀ ਜਾਪਦੀ ਨਜ਼ਰ ਨਹੀਂ ਆ ਰਹੀ। ਮੈਂ ਤੁਹਾਨੂੰ ਪਹਿਲਾਂ ਵੀ ਇੱਕ ਡਿਬੇਟ 'ਚ ਕਿਹਾ ਸੀ, ਮੈਂ ਪ੍ਰੋਫੈਸਰ ਮਨਜੀਤ ਸਿੰਘ ਦੇ ਵਿਚਾਰਾਂ ਤੋਂ ਅੱਜ ਵੀ ਮੈਂ ਇਸ ਗੱਲ ਦਾ ਖਦਸ਼ਾ ਜ਼ਾਹਰ ਕਰ ਰਿਹਾਗਾ ਕਿ BJP ਇੱਕ ਬਹੁਤ ਵੱਡਾ ਪੱਤਾ ਖੇਡ ਰਹੀ ਹੈ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਵੋਟਾਂ ਨੂੰ ਕਾਂਗਰਸ ਨਾਲੋਂ ਅਤੇ ਆਮ ਅਕਾਲੀ ਦਲ ਨਾਲੋਂ ਤੋੜਨ ਵਾਸਤੇ, ਕਿਉਂਕਿ BJP ਦਾ ਪੰਜਾਬ ਦੇ ਵਿੱਚ ਕੋਈ ਭਾਅ ਨਹੀਂ ਹੈਗਾ। ਤੁਸੀਂ ਯਾਦ ਕਰੋ ਇੰਡੀਆ ਅਗੇਂਸਟ ਕਰਪਸ਼ਨ ਮੂਵਮੈਂਟ ਜਿਹੜੀ ਸੀ, ਕਿ ਅੱਜ ਕਰਪਸ਼ਨ ਹਟ ਗਈ, ਕਿੱਥੇ ਚਲੇ ਗਈ ਅੰਨਾ ਹਜ਼ਾਰੇ ਜੀ, ਕਿੱਥੇ ਚਲੇ ਗਈ ਕਿਰਨ ਬੇਦੀ ਜੀ, ਕਿੱਥੇ ਚਲੇ ਗਏ ਜਨਰਲ ਸਰ ਇਹੋ ਜੇ ਸਰ ਇਹ ਬਾਕੀ ਲੋਕ ਨਹੀਂ? ਠੀਕ ਹੈ ਹਰਦੀਪ ਸਿੰਘ, ਆਪਾਂ ਪਹਿਲਾਂ ਵੀ ਐਗਜ਼ਾਮਪਲ ਦੇ ਚੁੱਕੇ ਹਾਂ। ਨਹੀਂ, ਇੱਕ ਮਿੰਟ ਹਰਦੀਪ ਸਿੰਘ ਗਿੰਗਰਾ, ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ, ਕਾਂਗਰਸ ਤੇ ਅਕਾਲੀ ਦਲ ਦੀਆਂ ਵੋਟਾਂ ਜਾਣਗੀਆਂ ਸਰ, ਤੁਹਾਨੂੰ ਤਕਲੀਫ ਕਿਉਂ ਇਸ ਗੱਲ ਦੀ ਜੇ BJP ਦਮ ਹੋਊਗਾ ਲੈ ਜਾਣਗੇ ਸਰ? ਮੇਰਾ ਸਵਾਲ ਨਹੀਂ ਹਰਦੀਪ ਸਿੰਘ ਗਿੰਗਰਾ, ਮੇਰਾ ਸਵਾਲ ਹੈ ਸਰ, ਇੱਕ ਮਿੰਟ ਸਰ, ਕਿੰਗਰਾ ਸਾਹਿਬ ਸਰ ਸੁਣ ਤਾਂ ਲਓ ਤੁਹਾਡਾ ਸਵਾਲ ਹੀ ਲੈ ਰਿਹਾ ਸਰ, ਇੱਕ ਮਿੰਟ ਚੰਨੀ ਸਾਹਿਬ ਇੱਦਾਂ ਨਾ ਕਰੋ, ਚੰਨੀ ਸਾਹਿਬ ਇੱਦਾਂ ਵਿੱਚ ਨਾ ਕਰਿਆ ਕਰੋ ਪਲੀਜ਼।
ਚੰਨੀ ਸਾਹਿਬ ਵਿੱਚ ਨਾ ਬੋਲਿਆ ਕਰੋ ਪਲੀਜ਼ ਚੰਨੀ ਸਾਹਿਬ ਆਪਾਂ ਡਿਬੇਟ ਨੂੰ ਲੀਹ ਤੋਂ ਲਾਹਣ 'ਚ ਲੱਗੇ ਰਹਿੰਦੇ ਸਰ ਆਪਾਂ ਇੱਦਾਂ ਨਾ ਕਰੋ ਪਲੀਜ਼ ਹਰਜੀਤ ਸਿੰਘ ਕਹਿੰਦਾ ਮੇਰਾ ਸਵਾਲ ਇਸ ਕਰਕੇ ਸਰ ਤੁਸੀਂ ਇਹ ਕਹਿ ਰਹੇ ਹੋ ਕਾਂਗਰਸ ਅਤੇ ਅਕਾਲੀਆਂ ਕੋਲੋਂ ਕਿਸਾਨਾਂ ਦੀਆਂ ਵੋਟਾਂ ਚਲੀਆਂ ਜਾਣਗੀਆਂ ਸਰ ਤੁਸੀਂ ਕਿਸਾਨਾਂ ਨਾਲ ਮਾੜਾ ਕੀਤਾ ਸਰ ਚਲੀਆਂ ਜਾਣਗੀਆਂ ਉਹ ਮੇਰੀ ਗੱਲ ਸੁਣੋ ਇਹ ਇਸ ਤਰ੍ਹਾਂ ਦੀ ਐਜੀਟੇਸ਼ਨ ਚਲਵਾਉਣਗੇ ਜਿਹਦੇ ਵਿੱਚੋਂ ਇੱਕ ਪੋਲੀਟੀਕਲ ਜਥੇਬੰਦੀ ਨਿਕਲੇਗੀ ਜਿਵੇਂ ਪ੍ਰੋਫੈਸਰ ਮਨਜੀਤ ਸਿੰਘ ਨੇ ਕਿਹਾ ਉਹ ਪੋਲੀਟੀਕਲ ਜਥੇਬੰਦੀ ਕਿਸਾਨਾਂ ਦੀਆਂ ਵੋਟਾਂ ਬਟੋਰੇਗੀ ਕਾਂਗਰਸ ਨੂੰ ਤੇ ਅਕਾਲੀ ਦਲ ਨੂੰ ਹਾਸ਼ੀਏ ਤੇ ਕਰਕੇ ਬੀਜੇਪੀ ਇੱਕ ਖਾਸ ਤਬਕੇ ਦੀਆਂ ਵੋਟਾਂ ਲੈ ਕੇ ਪੰਜਾਬ ਦਾ ਦੀ ਸਰਕਾਰ ਬਣਾਏਗੀ ਯਾਦ ਰੱਖਿਓ ਮੇਰੀ ਗੱਲ ਇਹ ਕਿਸਾਨਾਂ ਨੂੰ ਸੁਚੇਤ ਰਹਿਣਾ ਚਾਹੀਦਾ ਮੇਰਾ ਅਗਲਾ ਸਵਾਲ ਲੈ ਲਓ ਸਰ ਇੱਕ ਮਿੰਟ 2022 ਦੀਆਂ ਚੋਣਾਂ ਦੀ ਬਾਈਕਾਟ ਵੀ ਕਰਦੇ ਆ ਕਿਸਾਨ ਕਿਸਾਨਾਂ ਵਿੱਚੋਂ ਕੋਈ ਇੱਕ ਲੀਡਰ ਇਹੋ ਜਿਹਾ ਬੀਜੇਪੀ ਅੱਗੇ ਖੜਾ ਕਰੂਗੀ ਜਿਹਦੇ ਪਿੱਛੇ ਕਿਸਾਨ ਲੱਗ ਜਾਣਗੇ ਹਰਦੀਪ ਸਿੰਘ ਇੰਗਰਾ ਮੇਰੇ ਦੋ ਸਵਾਲ ਆ ਹਾਂ ਮੈਂ ਇਹੀ ਕਹਿਣਾ ਕਿ ਕਿਸਾਨਾਂ ਦੀ ਐਜੀਟੇਸ਼ਨ ਦੇ ਵਿੱਚੋਂ ਇੱਕ ਲੀਡਰ ਖੜਾ ਕੀਤਾ ਜਾਏਗਾ ਜਿਹੜਾ ਕਿਸਾਨਾਂ ਦੀਆਂ ਵੋਟਾਂ ਲਏਗਾ ਠੀਕ ਬੀਜੇਪੀ ਦੀਆਂ ਵੋਟਾਂ ਜਿਹੜੀਆਂ ਨੇ ਉਹ ਜਿਹੜੀਆਂ ਵੋਟਾਂ ਨੇ ਉਹ ਆਈਸੋਲੇਸ਼ਨ ਚ ਇੱਕ ਪਾਰਟਿਕੂਲਰ ਤਬਕੇ ਨੂੰ ਉਹਨਾਂ ਨੇ ਪਹਿਲੇ ਤਿਆਰ ਕੀਤਾ ਚਲੋ ਠੀਕ ਠੀਕ ਹਰਨੇਕ ਸਿੰਘ ਜੀ ਠੀਕ ਠੀਕ 36% ਵੋਟਾਂ ਪੈ ਜਾਣੀਆਂ ਨੇ ਠੀਕ ਹੈ ਸਰ ਠੀਕ ਹੈ ਔਰ ਕਾਂਗਰਸ ਦੀਆਂ ਤੇ ਅਕਾਲੀ ਦਲ ਦੀਆਂ ਵੋਟਾਂ ਕੱਟ ਕੇ ਬੀਜੇਪੀ ਦੀ ਸਰਕਾਰ ਬਣ ਜਾਣੀ ਹੈ ਪੰਜਾਬ ਠੀਕ ਹੈ ਸਰ ਠੀਕ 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 ਹੈ ਸਰ ਸਟ੍ਰੈਟਜੀ ਇੱਥੇ ਚੱਲਣੀ ਠੀਕ ਹੈ ਸਰ ਠੀਕ ਹੈ ਸਰ ਸੁਣ ਲਿਆ ਮੈਂ ਹਰਨੇਕ ਸਿੰਘ ਜੀ ਤੁਹਾਡੇ ਅੰਦੋਲਨ ਤੇ ਜਿਹੜੀ ਆ ਉਂਗਲ ਖੜੀ ਕੀਤੀ ਗਈ ਹੈ ਮੈਨੂੰ ਉਹ ਲੱਗਦਾ ਹੈ ਇੱਕ ਮਿੰਟ ਸਰ ਕੀਤੀ ਕੇਪੀ ਮੈਂ ਬੀਜੇਪੀ ਦੀ ਚਾਲ ਦੀ ਗੱਲ ਕਰਦਾ ਠੀਕ ਹੈ ਸਰ ਇਹ ਚਾਲ ਚੱਲੇਗੀ ਠੀਕ ਠੀਕ ਹੈ ਹਰਨੇਕ ਸਿੰਘ ਜੀ ਮੈਂ ਸਵਾਲ ਨੂੰ ਮੋਲਡ ਕਰ ਰਿਹਾ ਜਿਵੇਂ ਕਿੰਗਰਾ ਸਾਹਿਬ ਕਹਿ ਰਹੇ ਆ ਬੀਜੇਪੀ ਚਾਲ ਚੱਲੂਗੀ ਕੋਈ ਕਿਸਾਨ ਲੀਡਰ ਬੀਜੇਪੀ ਦਾ ਚਿਹਰਾ ਬਣ ਜਾਊਗਾ ਹਰਨੇਕ ਸਿੰਘ ਜੀ ਇਹ ਸਵਾਲ ਆ ਤੁਹਾਡੇ ਅੱਗੇ ਖੜਾ ਵੇਖੋ ਜੀ ਕੇਪੀ ਜੀ ਅੱਜ ਦੇ ਸਮੇਂ ਮੁਕਾਬਲਾ ਏ ਸਿਆਣਪ ਤੇ ਇਮਾਨਦਾਰੀ ਇੱਕ ਪਾਸੇ ਆ ਚਲਾਕੀ ਤੇ ਬੇਈਮਾਨੀ ਇੱਕ ਪਾਸੇ ਆ ਚਲਾਕੀ ਤੇ ਬੇਈਮਾਨੀ ਦਾ ਮੁਕਾਬਲਾ ਹੈ ਸਿਆਣਪ ਤੇ ਇਮਾਨਦਾਰੀ ਦੇ ਨਾਲ ਇਹ ਜਿਹੜੀ ਗੱਲ ਏ ਭਲੀ ਭਾਂਤੀ ਕਿਸਾਨ ਜਥੇਬੰਦੀਆਂ ਸਮਝਦੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਏ ਇਹ ਖੇਡ ਖੇਡੀ ਜਾ ਸਕਦੀ ਏ ਇਹਨੂੰ ਸਮਝਦੇ ਹਾਂ ਅਸੀਂ ਵੇਖੋ ਜੀ ਇੱਕ ਗੱਲ ਸਾਫ਼ ਏ ਕਿ ਬੇਸ਼ੱਕ ਅੱਜ ਜਿਹੜੀ ਕੇਂਦਰ ਦੀ ਹਕੂਮਤ ਹੈ ਉਹਨਾਂ ਦੇ ਕੋਲ ਬੜੇ ਵੱਡੇ ਵੱਡੇ ਸਿਆਸੀ ਸਲਾਹਕਾਰ ਹੋਣਗੇ ਹੈਗੇ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਉਹ ਪੈਸਾ ਪੇ ਕਰਦੇ ਨੇ ਪਰ ਮੁਕਾਬਲੇ 'ਤੇ ਜਿਹੜੇ ਅੱਜ ਕਿਸਾਨ ਲੀਡਰ ਪੰਜਾਬ ਦੇ ਵਿੱਚ ਵਿਚਰ ਰਹੇ ਨੇ ਉਹਨਾਂ ਦੀ ਵੀ ਇੰਨੀ ਪੋਲੀਟੀਕਲ ਸਮਝ ਹੈ ਆ ਇਹਨਾਂ ਉਹ ਪੜ੍ਹੇ ਲਿਖੇ ਪੋਲੀਟਿਕਸ ਨੂੰ ਸਿਆਸਤ ਨੂੰ ਵੋਟ ਸਿਆਸਤ ਨੂੰ ਇੰਨਾ ਸਮਝਦੇ ਨੇ ਇੰਨੀ ਕੁ ਅਕਲ ਹੈ ਆ ਕਿ ਇਹ ਗੱਲ ਸਾਡੀ ਸਮਝ 'ਚ ਆ ਗਈ ਮੈਂ ਜਿਹੜੇ ਵੀ ਸਾਡੇ ਬੁਲਾਰੇ ਬੈਠੇ ਨੇ ਮੈਂ ਇੱਕ ਗੱਲ ਸਾਫ਼ ਕਰਦੀ ਨਹੀਂ ਚਾਹੁੰਦਾ ਤੁਹਾਡੇ ਰਾਹੀਂ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਕਿ ਇਸ ਗੱਲ ਤੋਂ ਨਿਸ਼ਚਿੰਤ ਰਹੋ ਕਿ ਇਸ ਸੰਘਰਸ਼ ਨੂੰ ਪੌੜੀ ਬਣਾ ਕੇ ਕੋਈ ਵੀ ਪਾਰਟੀ ਕੋਈ ਵੀ ਇਕੱਲਾ ਬੰਦਾ ਕੋਈ ਵੀ ਪਰਸਨ ਕੋਈ ਵੀ ਬਰਸਾਤੀ ਡੱਡੂ ਇਸ ਸੰਘਰਸ਼ ਨੂੰ ਪੌੜੀ ਬਣਾ ਕੇ ਸਿਆਸਤ ਦੀ ਜਿਹੜੀ ਇਹ ਰਾਜ ਭਾਗ ਦੀ ਕੁਰਸੀ ਤੱਕ ਨਹੀਂ ਪਹੁੰਚੇਗਾ ਇਸ ਸੰਘਰਸ਼ ਨੂੰ ਕੋਈ ਵੀ ਵਰਤ ਨਹੀਂ ਸਕੇਗਾ ਇੰਨੀ ਸਮਝ ਦੇ ਨਾਲ ਅਸੀਂ ਇਸ ਸੰਘਰਸ਼ ਨੂੰ ਅੱਗੇ ਵਧਾਵਾਂਗੇ ਹਰਨੇਕ ਸਿੰਘ ਜੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਭਰੋਸਾ ਦਿੱਤਾ ਮੇਰਾ ਸਵਾਲ ਹੈ ਹਰਨੇਕ ਸਿੰਘ ਜੀ ਜਿਹੜਾ ਹਰਦੀਪ ਸਿੰਘ ਕਿੰਗਰ ਹਰਾਂ ਨੇ ਸਵਾਲ ਖੜਾ ਕੀਤਾ ਸੀ ਮੈਂ ਬੜਾ ਸਿੱਧਾ ਸਵਾਲ ਕਰਦਾ ਹਰਨੇਕ ਸਿੰਘ ਜੀ ਪੰਜਾਬ ਦਾ ਕੋਈ ਕਿਸਾਨ ਲੀਡਰ ਬੀਜੇਪੀ ਦੀ ਬੋਲੀ ਤਾਂ ਨਹੀਂ ਬੋਲਣ ਲੱਗ ਜੂਗਾ ਦੇਖੋ ਜੀ ਅੱਜ ਜਿੰਨੀਆਂ ਜਥੇਬੰਦੀਆਂ ਨੇ ਨਾ ਉਹਨਾਂ ਦੇ ਵਿੱਚੋਂ ਬਹੁ ਗਿਣਤੀ ਜਥੇਬੰਦੀਆਂ ਇਸ ਗੱਲ ਤੇ ਨੇ ਕਿ ਉਹ ਵੋਟਾਂ ਦਾ ਬਾਈਕਾਟ ਹੀ ਕਰਦੀਆਂ ਨੇ ਬਾਈਕਾਟ ਕਰਦੀਆਂ ਨੇ ਬਾਲਕੀਆਂ ਦੇ ਵਿੱਚੋਂ ਬਹੁਤੀਆਂ ਐਸੀਆਂ ਨੇ ਜਿਹੜੀਆਂ ਵੋਟਾਂ ਦੇ ਵਿੱਚ ਕਦੇ ਵੀ ਕਿਸੇ ਨੂੰ ਵੋਟ ਪਾਉਣ ਲਈ ਕਹਿੰਦੀਆਂ ਹੀ ਨਹੀਂ ਗੀਆਂ ਸੋ ਇਹ ਗੱਲ ਕਦੇ ਵੀ ਨਹੀਂ ਹੋਵੇਗੀ ਕਿ ਇਹਨਾਂ ਜਥੇਬੰਦੀਆਂ ਚੋਂ ਕੋਈ ਲੀਡਰ ਨਿਕਲੇਗਾ ਤੇ ਮਤਲਬ ਬੀਜੇਪੀ ਦੀ ਅਗਵਾਈ ਕਬੂਲ ਕਦੇ ਵੀ ਕੋਈ ਇਹਨਾਂ ਜਥੇਬੰਦੀਆਂ ਚੋਂ ਲੀਡਰ ਐਸਾ ਨਹੀਂ ਨਿਕਲੇਗਾ ਜੇ ਨਿਕਲੇਗਾ ਅੱਜ ਇੱਥੇ ਕਲਾਕਾਰ ਵੀ ਆਏ ਹੋਏ ਨੇ ਹੋਰ ਖਿਡਾਰੀ ਸਾਰੇ ਆਏ ਨੇ ਉਹਨਾਂ ਚੋਂ ਕੋਈ ਕੋਸ਼ਿਸ਼ ਕਰੇ ਤੇ ਵੱਖਰੀ ਗੱਲ ਠੀਕ ਠੀਕ ਹੈ ਸਰ ਮੈਂ ਆ ਰਿਹਾ ਹਰਦੀਪ ਸਿੰਘ ਇੰਗਰਾ ਆ ਰਿਹਾ ਪ੍ਰੋਫੈਸਰ ਮਨਜੀਤ ਸਿੰਘ ਪਹਿਲਾਂ ਖੇਤੀ ਕਾਨੂੰਨਾਂ ਤੋਂ ਮਾਮਲਾ ਰੇਲਾਂ ਤੱਕ ਪਹੁੰਚਿਆ ਮੈਂ ਸਰ ਇਸ ਨੂੰ ਵੱਖ ਕਰਕੇ ਦੇਖ ਰਿਹਾ ਪ੍ਰੋਫੈਸਰ ਮਨਜੀਤ ਸਿੰਘ ਵੱਖ ਕਰਕੇ ਇਸ ਲਈ ਦੇਖ ਰਿਹਾ ਕਿ ਰੇਲ ਟਰੈਕਾਂ 'ਤੇ ਫੋਕਸ ਕਰਤਾ ਰੇਲ ਲਾਈਨਾਂ 'ਤੇ ਫੋਕਸ ਕਰਤਾ ਮਾਲ ਗੱਡੀਆਂ 'ਤੇ ਫੋਕਸ ਕਰਤਾ ਉਸ ਤੋਂ ਬਾਅਦ ਹੁਣ ਰਾਜਨੀਤੀ 'ਤੇ ਫੋਕਸ ਕੀਤਾ ਜਾ ਰਿਹਾ ਖੇਤੀ ਕਾਨੂੰਨਾਂ ਦੀ ਗੱਲ ਹੈ ਜਿਹੜੀ ਉਹ ਮਨਫੀ ਕੀਤੀ ਜਾ ਰਹੀ ਹੈ ਪ੍ਰੋਫੈਸਰ ਮਨਜੀਤ ਸਿੰਘ ਮੈਨੂੰ ਉਹ ਲੱਗਦਾ ਖੇਤੀ ਕਾਨੂੰਨਾਂ ਦੀ ਗੱਲ ਪਿੱਛੇ ਰਹਿ ਜਾਣੀ ਹੈ ਰੇਲ ਅਤੇ ਰਾਜਨੀਤੀ ਦੀ ਗੱਲ ਅੱਗੇ ਹੋ ਜਾਣੀ ਹੈ
नहीं नहीं इस तरह नहीं होगा कि सिंह जिहड़ी खेती कानून क्योंकि वो बड़े अपने काली च अपने मर्जी नाल ठोस दिते गए आ थोप दिते गए आ और मोदी जी उहदे तो किसी भी तरीके नाल पिछे नहीं हटण दी कोई भी उहनां दा इरादा उहदे चों ही उहदे करके ही इह सारीआं गल्लां बाकी दीआं उभरीआं ते उह बणदीआं रहणगीआं जां कुछ खत्म हो जाणगीआं नवीआं आ जाणगीआं। बीजेपी नूं इस वेले इही जिहड़े पंजाब दे बीजेपी दे लीडर ए बहुत वड्डी अचीवमेंट लगदी आ कि अज मीटिंग हो गई। मीटिंग ते करनी हुंदी आ, मीटिंग तों बगैर दुनिया च कहड़ा काम चलदा भावें वर्ल्ड वार होवे। ए मीटिंग करनी अपने आप च अचीवमेंट नहीं आ, मीटिंग दे अंदर की होया ओह दसो ओह अचीवमेंट हुंदी आ। नंबर दो यह नवा मुद्दा खड़ा करता कि पैसेंजर ट्रेन होनी कि नहीं चाहिए सरकार वालों से कल दे परसों दे यही कही जाने कि आह कुछ होना क्योंकि उन्होंने मेन दिक्कत ही है कि जम्मू कश्मीर तो ना फौजी आ रहे ना राशन आ रहा ना हो सारा तो आने वाले समय से कम वो उन्होंने भी खराब हो जूगा यूनियन टैरीटरी का उन्होंने लिया कि पैसेंजर ट्रेन खोली जाए वह मुद्दा बनाता। ये किसानों के मुद्दे नहीं है, किसान का मुद्दा उ रहूगा जेडे चार कानून आ और उ एक ओदे तुरे दे दुआले बाकी राजनीति हो। मैं राजनीति वह नहीं सी कही जिहड़ी किंग राजी कह रहे हैं, मैं राजनीति वह कहना है कि जदों लोगों नूं इह साडे पंजाब दे किसानां नूं लगूगा इह ते इन्ने अड़दे आ साडी सुणदे नहीं कि वह झंडा बगावत का चुकणगे। वह बगावत किस रूप च हुंदी आ, वह गुलाबी आ लाल आ पीली आ केसरी आ किस रूप च आ, लोकी बागी होणगे। मैं इह गल ठीक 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 है प्रसमजीत सिंह, प्रसमजीत सिंह तुसीं आपदी गल्लां विच सारे मुद्दे ही अगे रख दिते आ। हरजीत सिंह गंगरा हां की कहना चाह रहे हो तुसीं वोटां लै जे ते बाकी जिहड़ी असीं पोलराइजेशन कीती हुई है पंजाब च असीं 117 सीटां लड़ांगे उहदे च असीं मेजोरिटी लै जांगे। इह स्ट्रैटेजी बीजेपी बनाउणा चाहुंदी है, इसी स्ट्रैटेजी उहनां ने आम आदमी पार्टी नाल बनाई सी इंडिया अगेंस्ट करप्शन दे विच। ਅੱਜ ਅੰਨਾ ਹਜ਼ਾਰੇ ਨੂੰ ਕਰਪਸ਼ਨ ਨਹੀਂ ਦਿਸਦੀ, ਉਹ ਚਾਹੁੰਦੀ ਹੈ ਕਿ ਕੋਈ ਇਸ ਤਰ੍ਹਾਂ ਦੀ ਪਾਰਟੀ ਖੜੀ ਕਰ ਦਿੱਤੀ ਜਾਵੇ ਜਿਹੜੀ ਸਰਦਾਰ ਸਿੱਖਾਂ ਦੀਆਂ ਤੇ ਕਿਸਾਨਾਂ ਦੀਆਂ ਵੋਟਾਂ ਲੈ ਜੇ ਤੇ ਬਾਕੀ ਵੋਟਾਂ ਸਾਡੇ ਨਾਲ ਹੈਗੀਆਂ, ਅਸੀਂ ਸਰਕਾਰ ਬਣਾ ਲਾਂਗੇ 117 ਸੀਟਾਂ ਤੇ। ਜਾਂ ਬਾਈਕਾਟ ਕਰਦੇ ਨੇ ਕਿਸਾਨ, ਜੇ ਕਿਸਾਨ ਬਾਈਕਾਟ ਕਰਦੇ ਆ ਤਾਂ ਵੀ ਫਾਇਦਾ ਬੀਜੇਪੀ ਨੂੰ ਹੁੰਦਾ ਹੈ, ਇਹ ਵੀ ਤੁਹਾਨੂੰ ਦੱਸਦਿਆਂ ਮੈਂ। ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਲਵਾਂ ਸਰ, ਕੋਈ ਲੀਡਰ ਲੜਦਾ ਇਲੈਕਸ਼ਨ ਤਾਂ ਵੀ ਫਾਇਦਾ ਬੀਜੇਪੀ ਨੂੰ ਹੁੰਦਾ ਹੈ। ਠੀਕ ਹੈ ਸਰ, ਮੈਂ ਇੱਕ ਛੋਟਾ ਬ੍ਰੇਕ, ਠੀਕ ਹੈ ਸਰ, ਠੀਕ ਹੈ। ਕਿਸਾਨਾਂ ਨੂੰ ਸਮਝ ਆਉਣਾ ਚਾਹੀਦਾ, ਕਿਸਾਨਾਂ ਨੂੰ ਇੰਨੀ ਕੁ ਸਮਝ ਹੈਗੀ ਆ ਕਿ ਕਿਸਾਨ ਇਸ ਅੰਦੋਲਨ ਨੂੰ ਬਗੈਰ ਕਿਸੇ ਰੋਲੇ ਰੱਪੇ ਦੇ ਬਗੈਰ ਹਿੰਸਾ ਦੇ ਇੱਥੋਂ ਤੱਕ ਲਿਆ ਆ ਕਿ ਸੈਂਟਰ ਨੂੰ ਮਜਬੂਰ ਹੋਣਾ ਪਿਆ ਇਹਨਾਂ ਨਾਲ ਬੈਠਕ ਕਰਨ ਦੇ ਲਈ। ਦੋ ਮੰਤਰੀ ਕੇਂਦਰੀ ਮੰਤਰੀ ਬੈਠਦੇ ਆ, ਉਸ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਵੀ ਬੈਠਦੇ ਆ। ਸੋਮ ਪ੍ਰਕਾਸ਼ ਦਾ ਤਅੱਲੁਕ ਪੰਜਾਬ ਨਾਲ ਵੀ ਹੈ ਅਤੇ ਇੰਡਸਟਰੀ ਨਾਲ ਵੀ ਉਹਨਾਂ ਦਾ ਤਅੱਲੁਕ ਹੈਗਾ, ਇਸ ਲਈ ਸੋਮ ਪ੍ਰਕਾਸ਼ ਦੀ ਵੀ ਉੱਥੇ ਐਂਟਰੀ ਹੁੰਦੀ ਆ। ਦੇਰ ਬਾਅਦ ਐਂਟਰੀ ਹੁੰਦੀ ਹੈ, ਮੀਟਿੰਗ ਸ਼ੁਰੂ ਹੋਣ ਤੋਂ ਬਾਅਦ ਕਿਸਾਨਾਂ ਨੂੰ ਪੁੱਛਿਆ ਜਾਂਦਾ ਕਿ ਪੰਜਾਬ ਬੀਜੇਪੀ ਦੇ ਲੀਡਰਾਂ ਨੂੰ ਉੱਥੇ ਬੁਲਾਇਆ ਜਾਵੇ, ਉਹਨਾਂ ਨੂੰ ਬੁਲਾਇਆ ਜਾਂਦਾ ਉੱਥੇ। ਪੰਜਾਬ ਬੀਜੇਪੀ ਦੀ ਐਂਟਰੀ ਵਿੱਚ ਹੋਣੀ ਸੀ, ਉਸ ਐਂਟਰੀ ਤੋਂ ਬਾਅਦ ਇੱਕ ਰਾਹ ਤਿਆਰ ਕੀਤਾ ਜਾ ਰਿਹਾ। ਇਹ ਜਿਹੜੇ ਬੁਲਾਰੇ ਇੱਥੇ ਬੈਠ ਕੇ ਕਹਿ ਰਿਹਾ ਉਹਨਾਂ ਰਾਹਾਂ ਵਿੱਚ ਕੋਈ ਨਾ ਕੋਈ ਸੱਚਾਈ ਜ਼ਰੂਰ ਹੈਗੀ ਹੈ, ਪਰ ਉਹ ਸਾਰੇ ਰਾਹ ਉਹੋ ਜਿਹੇ ਆ, ਮੈਂ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਵਾਪਸ ਆ ਰਿਹਾ ਸਵਾਲੇ ਪੁੱਛ ਰਹੇ, ਕੇਂਦਰੀ ਮੰਤਰੀ ਨਾਲ ਸੰਵਾਦ ਤੋਂ ਬਾਅਦ ਕਿਹੜੇ ਰਾਹ 'ਤੇ ਕਿਸਾਨ? ਚੰਨੀ ਸਾਹਿਬ, ਇੱਕ ਕਿਸਾਨ ਇੱਥੇ ਡਿਬੇਟ ਦੇ ਵਿੱਚ ਬੈਠਾ ਇਹ ਗੱਲ ਕਹਿ ਰਿਹਾ ਕਿ ਸਾਡੀ ਥਾਲੀ ਚੱਕੀ ਜਾ ਰਹੀ ਹੈ ਅੱਗੋਂ, ਅਤੇ ਤੁਹਾਡੀ ਵਿਰੋਧੀ ਪਾਰਟੀ ਇਹ ਕਹਿ ਰਹੀ ਹੈ ਥਾਲੀ ਚੱਕਣ ਦੇ ਨਾਲ ਤੁਸੀਂ ਵੋਟਾਂ ਚੱਕਣ ਆਏ ਹੋ ਇਸ ਸਾਰੇ ਮੁੱਦੇ 'ਤੇ। ਚੰਨੀ ਸਾਹਿਬ ਕੀ ਜਵਾਬ ਦਿਓਗੇ? ਦੇਖੋ, ਨਾ ਕੋਈ ਥਾਲੀ ਚੱਕੀ ਜਾ ਰਹੀ ਹੈ, ਨਾ ਕੋਈ ਇਸ ਵੇਲੇ ਵੋਟਾਂ ਦਾ ਸਵਾਲ ਹੈ, ਔਰ ਬੜੀਆਂ ਅਸੀਂ ਬਹੁਤ ਗਲਤ ਫਹਿਮੀਆਂ ਕ੍ਰੀਏਟ ਕਰ ਰਹੇ ਹਾਂ ਕਿ ਸ਼ਾਇਦ ਜੇ ਮੀਟਿੰਗ ਕਰਵਾ ਦਿੱਤੀ ਬੀਜੇਪੀ ਦੇ ਯੂਨਿਟ ਨੇ ਤਾਂ ਇਹ ਬਹੁਤ ਵੱਡੀ ਕੋਈ ਅਚੀਵਮੈਂਟ ਆ ਆਪਣੇ ਆਪ। ਮੀਟਿੰਗਾਂ ਹੋਣੀਆਂ, ਮੈਂ ਬਿਲਕੁਲ ਸਹਿਮਤ ਹਾਂ ਪ੍ਰੋਫੈਸਰ ਸਾਹਿਬ ਦੀ ਗੱਲ ਦੇ ਨਾਲ, ਉਹ ਕੋਈ ਵੀ ਮਸਲਾ ਹੋਵੇ ਮੀਟਿੰਗ ਹੁੰਦੀ ਹੈ, ਮੀਟਿੰਗ ਕਰਾਉਣੀ ਚੰਗੀ ਗੱਲ ਹੈ, ਪਰ ਉਹਦੇ ਵਿੱਚ ਕੋਈ ਖਾਸ ਅਚੀਵਮੈਂਟ ਹੋ ਗਈ ਮੈਂ ਇਸ ਗੱਲ ਨਾਲ ਨਹੀਂ ਸਹਿਮਤ ਬਿਲਕੁਲ। ਦੂਸਰੀ ਗੱਲ ਜਿਹੜੀ ਸਹਿਬਨੇਕ ਸਿੰਘ ਕਹਿ ਰਿਹਾ ਹੈ ਕਿ ਮੈਂ ਇਹਨਾਂ ਦੀ ਗੱਲ ਦੇ ਨਾਲ ਵੀ ਪੂਰਾ ਸਹਿਮਤ ਹੈ ਕਿ ਜਿਹੜਾ ਪੰਜਾਬ ਦਾ ਕਿਸਾਨ ਹੈ ਉਹ ਕੋਈ ਜੱਡ ਕਿਸਾਨ ਨਹੀਂ ਹੈਗਾ, ਉਹ ਬਹੁਤ ਉਹਨੂੰ ਪੋਲੀਟਿਕਸ ਦਾ ਪਤਾ ਹੈ, ਬਹੁਤ ਉਹਨੂੰ ਰਾਜਨੀਤੀ ਦਾ ਪਤਾ ਹੈਗਾ, ਬਹੁਤ ਪੜ੍ਹਿਆ ਲਿਖਿਆ ਹੈਗਾ, ਬਹੁਤ ਉਹ ਚੰਗੇ ਸਟੈਂਡਰਡ ਦੇ ਵਿੱਚ ਸਾਡਾ ਜਿਹੜਾ ਕਿਸਾਨ ਹੈਗਾ ਉਹਨੂੰ ਕੋਈ ਗੁੰਮਰਾਹ ਨਹੀਂ ਕਰ ਸਕਦਾ। ਔਰ ਕੋਈ ਅੱਜ ਚੰਗਾ ਲੱਗਿਆ ਚੰਨੀ ਸਾਹਿਬ ਇਹ ਚੰਗਾ ਲੱਗਿਆ ਕਿ ਬੀਜੇਪੀ ਨੂੰ ਇਹ ਸਮਝ ਆ ਗਈ ਕਿਸਾਨ ਵਿਚੋਲਾ ਨਹੀਂ ਹੈਗਾ, ਉਹਨੂੰ ਸਮਝ ਹੈਗੀ ਹੈ, ਮੈਨੂੰ ਬਹੁਤ ਚੰਗਾ ਲੱਗਿਆ। ਹਾਂ ਬੋਲੋ ਚੰਨੀ ਸਾਹਿਬ। ਇਹਦੇ ਵਿੱਚ ਕੋਈ ਰੌਲਾ ਨਹੀਂ, ਔਰ ਇਸੇ ਕਰਕੇ ਹੀ ਪੰਜਾਬ ਦੀ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ ਉਹ ਪੰਜਾਬ ਦੇ ਕਿਸਾਨ ਨੂੰ ਹੀ ਰੋਲ ਮਾਡਲ ਸਮਝਦੀ ਹੈ, ਇਸੇ ਕਰਕੇ ਹੀ ਇਹਨਾਂ ਨੂੰ ਜਿਹੜਾ ਅੱਗੇ ਲਾ ਕੇ ਮੀਟਿੰਗ ਹੋਈ ਹੈ ਔਰ ਹਮੇਸ਼ਾ
सुनना चाहते ने पक्ष क्योंकि सब तो बेस्ट प्लेस इन दी कंट्री पंजाब फार्मर है जिहड़ा किसानी का पक्ष रख सकता है किसानी की गल कर सकता है और एक बिल्कुल गलत खासे ने हरदीप सिंह जी दे कि जी ये तो हम वोटा ले जाएंगे किसान का लीडर कोई किसानी लीडर खड़ा कर लेंगे एक इदा का नहीं कुछ होने लगा ओही पार्टी नूं क्रेडिट मिलेगा जे कदे मिलेगा तो जिहड़ी पार्टी वर्चुअली कोई चंगा काम करेगी चाहे वह कांग्रेस होवे चाहे बीजेपी होवे चाहे अकाली होवे चाहे आप हो अदरवाइज ओदा किसी नूं कोई क्रेडिट नहीं मिलने वाला वह पुरानियां गल्लां नहीं रही लोग जिधर मर्जी लगा लो नहीं पंजाब बीजेपी नूं सर यह समझ आ चुकी है कि किसानां दीआं समस्यावां जायज है कि नहीं समझ आया अजे तक जे जायज समझदी है किसानी दे नाल है किसानी दी है आदर मान करदी है अन्नदाता समझदी है ताही इन एफर्ट्स हो रही ने ताही अजे अगे इलाके जिहड़ी गलबात करवाई जा रही है और असी अरदास करदे हर वेले कि इसका कोई इहो जिहा हल निकले जिहड़ा सारियां पार्टियां नूं मंजूर हो हरनेक सिंह जी आप थोड़े जे एक चंगे बोल सकते हैं कि पंजाब बीजेपी तुहाडे लई एफर्ट्स कर रही है जां तुहानू इह लगदा कि पंजाब बीजेपी आपदे निजी मफादां लई सब कुछ कर रही है जी मैं तुहाडे सवाल का जवाब दिया तो पहले जिहड़ा चन्नी जी वार बार ये कह रहे हैं कि कोई थाली नहीं चक्की जा रही कोई रोटी नहीं खोई जा रही मैं कहना मैनू इको गल का जवाब दे देन कि जेकर ये कानून लागू होंदे ने तां की बिहार का यूपी का मध्य प्रदेश का किसान है जिहड़ा असल दे विच आउणा किसान नहीं व्यापारी है जिहड़ा ਉਹ ਵਪਾਰੀ ਆਪਦੀ ਫਸਲ ਪੰਜਾਬ 'ਚ ਲਿਆ ਕੇ ਵੇਚੇਗਾ ਕਿ ਨਹੀਂ ਵੇਚੇਗਾ ਜੇ ਵੇਚੇਗਾ ਤਾਂ ਕੀ ਕੋਈ ਵੀ ਐਫ ਸੀ ਆਈ ਪਨ ਗ੍ਰੇਨ ਫੂਡ ਕੋਈ ਵੀ ਏਜੰਸੀ ਕੀ ਉਹ ਸਾਰੀ ਦੀ ਸਾਰੀ ਫਸਲ ਖਰੀਦ ਸਕੇਗੀ ਅੱਜ ਅਸੀਂ ਪੰਜਾਬ ਦੇ ਬਾਰਡਰ ਤੋਂ ਜਿਹੜੇ ਟਰੱਕ ਵਾਪਸ ਕਰ ਰਹੇ ਹਾਂ ਉਹਨਾਂ ਦੇ ਵਿੱਚ ਜਿਹੜਾ ਝੋਨਾ ਭਰਿਆ ਹੋਇਆ ਹੈ ਉਹ 1257 ਰੁਪਈਏ ਕੁਇੰਟਲ ਖਰੀਦ ਕੇ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ ਹੈ 1257 ਰੁਪਈਏ ਜਦੋਂ ਕਿ ਪੰਜਾਬ 'ਚ ਰੇਟ 1888 ਰੁਪਈਏ ਆ ਤਾਂ ਕੀ ਇਹ ਜਵਾਬ ਦੇ ਸਕਦੇ ਨੇ ਕਿ ਜੇ ਪੰਜਾਬ ਦੇ ਵਿੱਚ ਸਾਰੇ ਸੂਬਿਆਂ ਦਾ ਆਵੇਗੀ ਫਸਲ ਤਾਂ ਕੀ ਸਾਰੀ ਖਰੀਦੀ ਜਾਏਗੀ ਜੇ ਨਹੀਂ ਖਰੀਦੀ ਜਾਏਗੀ ਮੈਂ ਤੁਹਾਡਾ ਸਵਾਲ ਲੈਣਾ ਹਰਨੇਕ ਸਿੰਘ ਜੀ ਮੈਨੂੰ ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ ਇਸ ਸਾਲ ਤਾਂ ਤੁਸੀਂ ਸਾਰੇ ਇਹਨਾਂ ਟਰੱਕਾਂ ਨੂੰ ਰੋਕ ਰਹੇ ਹੋ ਜਿੱਥੋਂ ਜਿੱਥੋਂ ਆ ਰਹੇ ਆ ਕਿ ਇਸ ਤੋਂ ਪਹਿਲਾਂ ਵੀ ਪੰਜਾਬ ਵਿੱਚ ਇਹ ਟਰੱਕ ਆਉਂਦੇ ਸੀ ਜੇ ਆਉਂਦੇ ਸੀ ਤਾਂ ਕਿੰਦੀ ਮਿਲੀ ਭੁਗਤ ਨਾਲ ਆਉਂਦੇ ਸੀ ਹਰਨੇਕ ਸਿੰਘ ਜੀ ਵੇਖੋ ਜੀ ਇਹ ਟਰੱਕ ਬਹੁਤ ਚਿਰ ਦੇ ਆ ਰਹੇ ਨੇ ਇਹ ਕਾਂਗਰਸ ਆਵੇ ਉਹ ਵੀ ਪੂਰੀ ਮਿਲੀ ਭਗਤ ਕਰਦੀ ਏ ਅਕਾਲੀ ਆਉਣ ਬੀਜੇਪੀ ਆਵੇ ਕੋਈ ਵੀ ਆਵੇ ਇਸ ਹਮਾਮ 'ਚ ਸਾਰੇ ਨੰਗੇ ਨੇ ਇਸ ਮਤਲਬ ਰੰਗ ਦੇ ਵਿੱਚ ਸਾਰਿਆਂ ਨੇ ਹੱਥ ਰੱਜ ਕੇ ਰੰਗੇ ਹੋਏ ਸੀ ਇਸ ਵਾਰੀ ਵੀ ਇਸ ਰੰਗ 'ਚ ਹੱਥ ਰੰਗਣ ਦੀ ਕੋਸ਼ਿਸ਼ ਕੀਤੀ ਪਰ ਕਿਸਾਨ ਸੜਕਾਂ ਤੇ ਸੀ ਇਸ ਕਰਕੇ ਇਸ ਵਾਰੀ ਇਹ ਚੋਰੀ ਫੜੀਗੀ ਸੋ ਇਹਦੇ ਵਿੱਚ ਸਾਰੇ ਹੀ ਹਰਨੇਕ ਸਿੰਘ ਜੀ ਜਿਹੜਾ ਝੋਨੇ ਦਾ ਝਾੜ ਦਿਖਾਇਆ ਜਾਂਦਾ ਸੀ ਪੰਜਾਬ ਵੱਲੋਂ ਇਹਦਾ ਮਤਲਬ ਅੰਕੜੇ ਵੀ ਗਲਤ ਸੀ ਹਾਂ ਬਿਲਕੁਲ ਜਿਹੜੀ ਖਰੀਦ ਦਿਖਾਈ ਜਾਂਦੀ ਸੀ ਅਸੀਂ ਉਦੋਂ ਵੀ ਕਹਿੰਦੇ ਸਾਂ ਕਿ ਇਹ ਜਿਹੜਾ ਇਹ ਬੋਗਸ ਹੈ ਇਹ ਝਾੜ ਪੰਜਾਬ ਦਾ ਨਹੀਂ ਹੈਗਾ ਅਸੀਂ ਉਦੋਂ ਵੀ ਕਹਿੰਦੇ ਸਾਂ ਪਰ ਇਹ ਸਾਡੀ ਵੀ ਨਲਾਇਕੀ ਸੀ ਕਿ ਅਸੀਂ ਉਦੋਂ ਇਹਨੂੰ ਇੰਨੀ ਚੰਗੀ ਤਰ੍ਹਾਂ ਉਜਾਗਰ ਨਹੀਂ ਕਰ ਸਕੇ ਅਸੀਂ ਰੋਕ ਨਹੀਂ ਸਕੇ ਔਰ ਇਸ ਵਾਰੀ ਅਸੀਂ ਉਹਦੇ ਵਿੱਚ ਕਾਮਯਾਬ ਹੋਏ ਹਾਂ ਠੀਕ ਹੈ ਚੰਨੀ ਸਾਹਿਬ ਤੁਹਾਡੇ ਕੋਲ ਸਵਾਲ ਹੈ ਹਰਨੇਕ ਸਿੰਘ ਹਰਾਂ ਦਾ ਬਿਹਾਰ ਯੂਪੀ ਮੱਧ ਪ੍ਰਦੇਸ਼ ਜਿੱਥੋਂ ਵੀ ਇਹ ਸਾਰੇ ਟਰੱਕ ਆਉਣਗੇ ਕੀ ਉਹਨਾਂ ਦੀ ਖਰੀਦ ਕਰੇਗੀ ਇੱਥੇ ਪੰਜਾਬ ਦੇ ਵਿੱਚ ਖਰੀਦ ਹੁੰਦੀ ਰਹੂਗੀ ਦੇਖੋ ਇਹ ਜਿਹੜੀ ਗੱਲ ਹੈਗੀ ਹੈ ਇਹ ਕਿਸਾਨ ਜਥੇਬੰਦੀਆਂ ਨੇ ਐਤਕਾਰ ਇਹ ਟਰੱਕ ਫੜ ਲਏ ਔਰ ਮਾਮਲਾ ਜਾਗਰ ਹੋ ਗਿਆ ਔਰ ਇਹਦੇ ਵਿੱਚ ਪੂਰੀ ਔਰ ਪੂਰੀ ਪੰਜਾਬ ਸਰਕਾਰ ਦੀ ਨਲੇਕੀ ਹੈ ਜਾਂ ਮਿਲੀ ਭੁਗਤ ਸਰ ਇਹ ਸਵਾਲ ਨਹੀਂ ਸੀਗਾ ਸਰ ਇਹ ਸਵਾਲ ਨਹੀਂ ਸੀਗਾ ਸਵਾਲ ਉਹਨਾਂ ਦਾ ਹੋਰ ਸੀ ਹਰਨੇਕ ਸਿੰਘ ਦਾ ਕਿਹੜੇ ਕਿਸਾਨ ਦੀ ਕਿੰਨੀ ਜਿੰਸ ਹੋ ਸਕਦੀ ਹੈ ਕਿੰਨੀ ਉਹਦੀ ਗਿਰਦਾਵਰੀ
ਉਹੀ ਹੈ ਉਸ ਗਰਦਾਵਰੀ ਦੇ ਹਿਸਾਬ ਦੇ ਨਾਲ ਹੀ। ਚਲੋ ਠੀਕ ਹੈ ਚੰਨੀ ਸਾਹਿਬ, ਤੁਸੀਂ ਹਰਿਆਣੇ ਦੀ ਐਗਜ਼ਾਮਪਲ ਦਿੰਦੇ ਹੋ ਸਰ। ਚੰਨੀ ਸਾਹਿਬ ਹਰਿਆਣੇ ਦੀ ਐਗਜ਼ਾਮਪਲ ਦੇ ਰਹੇ ਹੋ ਤੁਸੀਂ। ਚੰਨੀ ਸਾਹਿਬ ਇੱਕ ਮਿੰਟ, ਕਾਨੂੰਨ ਬਣਾ ਰਹੇ ਹੋ ਤਾਂ ਫਿਰ ਕਿਵੇਂ ਰੋਕੋਗੇ? ਠੀਕ ਹੈ ਇੱਕ ਮਿੰਟ ਚੰਨੀ ਸਾਹਿਬ ਪਲੀਜ਼। ਕੋਈ ਵੀ ਕਿਤੇ ਵੀ ਫਸਲ ਜਾ ਸਕਦਾ, ਕਿਵੇਂ ਰੋਕੋਗੇ? ਠੀਕ ਹੈ, ਹਾਂ ਪ੍ਰਸ਼ਨ ਜੀ। ਉਹਦੇ ਵਿੱਚ ਇਹ ਗੱਲ ਹੈਗੀ ਹੈ ਕਿ ਜਿਹੜੀ MSP ਦੇ ਬੇਸਿਸ ਦੇ ਉੱਪਰ CC ਲਿਮਿਟ ਕੈਲਕੂਲੇਟ ਹੁੰਦੀ ਹੈ। ਠੀਕ ਹੈ ਚੰਨੀ ਸਾਹਿਬ, ਤੁਹਾਡਾ ਆਰਗੂਮੈਂਟ ਆ ਗਿਆ ਸਰ, ਰੁਕ ਜਾਓ ਸਰ ਪਲੀਜ਼। ਚੰਨੀ ਸਾਹਿਬ ਚੰਨੀ ਸਾਹਿਬ ਵਿਰੋਧਾ ਨੇ ਤੁਹਾਨੂੰ ਦੱਸਤਾ ਸਰ, ਵਿਰੋਧਾ ਨੇ ਜਿਮਨੀ ਚੋਣ ਨੇ ਤੁਹਾਨੂੰ ਦੱਸਤਾ, ਹਰਿਆਣੇ ਨੇ ਵੀ ਦੱਸਤਾ ਸਰ। ਚੰਨੀ ਸਾਹਿਬ ਸਾਨੂੰ ਐਡਮਿਟ ਕਰਨਾ ਚਾਹੀਦਾ ਜਿਹੜਾ ਬਾਜਰਾ ਉੱਥੇ ਪੁੱਛ ਕੇ ਦੇਖੋ ਕਿਸਾਨਾਂ ਦਾ ਕੀ ਹਾਲ ਹੋਇਆ ਉੱਥੇ। ਹਾਂ ਪ੍ਰਸਮਜੀਤ ਸਿੰਘ, ਲਾਸਟ ਮਿੰਟ ਫਟਾਫਟ। ਮੈਂ ਤੇ ਇੰਨੀ ਗੱਲ ਹੀ ਕਹਿਣਾ ਹੈ ਕਿ ਜਦ ਕਾਨੂੰਨ ਬਣਾਤਾ, ਜੋ ਕਹਿ ਰਹੇ ਆ ਹਰਨੀਤ ਸਿੰਘ ਹੋਣੀ, ਕਾਨੂੰਨ ਇਹ ਹੈ ਜਿਹੜੇ ਮੋਦੀ ਜੀ ਵਾਰ ਵਾਰ ਪਾਠ ਪੂਜਾ ਪੜ ਰਹੇ ਆ, ਉਹ ਇਹ ਕਹਿ ਰਹੇ ਆ ਕਿ ਮੈਂ ਕਿਸਾਨ ਨੂੰ ਆਜ਼ਾਦ ਕਰ ਦਿੱਤਾ, ਮੈਂ ਕਿਸਾਨ ਨੂੰ ਇੱਥੇ ਰਾਜਾ ਬਣਾਉਣਾ ਆ। ਰਾਜਾ ਕਿਵੇਂ ਬਣਾਉਣਾ? ਪੰਜਾਬ ਦਾ ਕਿਸਾਨ ਭਿਖਾਰੀ ਬਣੂਗਾ, ਇੱਥੇ ਦਾ ਨਹੀਂ ਰਾਜਾ ਬਣੂਗਾ। ਰਾਜਾ ਉਹ ਬਣਨਗੇ ਸਾਰੇ ਕਿਸਾਨ ਦੇਸ਼ ਦੇ ਜਿਹੜੇ ਇੱਥੇ ਲਿਆ ਕੇ ਇਸ ਮੰਡੀ 'ਚ ਵੇਚਣਗੇ। ਔਰ CCL ਲਿਮਿਟ ਦੀ ਤੁਸੀਂ ਜਿਹੜੀ ਗੱਲ ਕਰਦੇ ਆ, ਉਹ ਤੇ ਓਨਲੀ ਲਿਮਿਟਡ ਹੀ ਰਹੂਗੀ ਕਿਉਂਕਿ ਜਿਹੜੀ ਖੇਤੀ ਦੇ ਸਰਵੇ ਦੇ ਮੁਤਾਬਕ ਹੋਊਗੀ। ਪਰ ਤੁਸੀਂ ਕਾਨੂੰਨ ਬਣਾਤਾ, ਕਿਤੇ ਵੀ ਦੇਸ਼ 'ਚ ਜਾ ਕੇ ਤੁਸੀਂ ਵੇਚ ਸਕਦੇ ਆ, ਉਹਨਾਂ ਨੂੰ ਕਿਵੇਂ ਰੋਕੋਗੇ? ਉਹ ਕਾਨੂੰਨ ਦਿਖਾਉਣਗੇ। ਐਤਕੀ ਕਿਸਾਨਾਂ ਨੇ ਧੱਕੇ ਨਾਲ ਰੋਕਿਆ, ਜੇ ਉਹ ਕਿਸਾਨ ਇੱਥੇ ਧੱਕੇ ਨਾਲ ਆਉਣਾ ਚਾਹੁਣ ਤੇ ਪੁਲਿਸ ਨੂੰ ਨਾਲ ਲਿਆ ਕੇ ਆ ਸਕਦੇ ਹੋ, ਕਾਨੂੰਨ ਦਿਖਾ ਲੈਣਗੇ, ਆਹ ਦੇਖੋ ਕਾਨੂੰਨ ਹੈ ਸਾਡੇ ਕੋਲ, ਅਸੀਂ ਆਪਣਾ ਅਨਾਜ ਕਿਤੇ ਵੀ ਦੇਸ਼ ਦੇ ਕਿਸੇ ਵੀ ਕੋਨੇ 'ਚ ਵੇਚ ਸਕਦੇ ਆ, ਵਿਦੇਸ਼ਾਂ 'ਚ ਵੀ ਵੇਚ ਸਕਦੇ ਆ, ਇਹ ਵੀ ਕਹਿ ਸਕਦੇ ਆ। ਇਸ ਲਈ ਤੁਸੀਂ ਉਹਨਾਂ ਨੂੰ ਕਿਵੇਂ ਰੋਕੋਗੇ? ਇਹ ਪੰਜਾਬ ਦੇ ਕਿਸਾਨ ਦੇ ਚਿੰਤਤ ਆ ਤੇ ਬਿਲਕੁਲ ਸਹੀ ਚਿੰਤਾ ਆ ਉਹਨਾਂ ਨੇ। ਹਰਦੀਪ ਸਿੰਘ ਇੰਗਰਾ ਸਰ, ਤੁਹਾਡੀ ਸਰਕਾਰ ਦੀ ਨਾਕਾਮੀ ਹੈ ਤੇ ਕਿਸਾਨ ਖੁਦ ਖੜ ਗਏ, ਸਰਕਾਰ ਕੀ ਕਰਦੀ ਪਈ ਸਰ? ਕਿ ਤੁਸੀਂ ਖੇਤੀ ਕਾਨੂੰਨਾਂ ਦੇ ਨਾਲ ਹੋ ਸਰ, ਕੇਂਦਰ ਜਿਹੜੇ ਖੇਤੀ ਕਾਨੂੰਨ ਕਹਿੰਦੇ ਆ ਤੁਸੀਂ ਉਹਦੇ ਨਾਲ ਖੜੇ ਹੋ, ਸਿਰਫ ਸੋਧ ਵੇਲੇ ਇੱਕ ਵਿਖਾਵਾ KP ਖੇਤੀ ਕਾਨੂੰਨ ਬਣ ਚੁੱਕੇ ਨੇ, ਉਹਨਾਂ ਕਾਨੂੰਨਾਂ ਦੇ ਮੁਤਾਬਕ ਜਿਸ ਤਰ੍ਹਾਂ ਪ੍ਰੋਫੈਸਰ ਮਨਜੀਤ ਸਿੰਘ ਨੇ ਕਿਹਾ ਹੈਗਾ, ਕੋਈ ਨਹੀਂ ਰੋਕ ਸਕਦਾ। ਪੰਜਾਬ ਦੀ ਸਰਕਾਰ ਇਹਨਾਂ ਆਉਣ ਵਾਲੇ ਟਰੱਕਾਂ ਨੂੰ ਨਹੀਂ ਰੋਕ ਸਕਦੀ। ਚਲੋ ਠੀਕ ਹੈ ਸਰ, ਹਰਨੇਕ ਸਿੰਘ ਹਰਾ ਨੇ ਬਿਲਕੁਲ ਸਹੀ ਕਿਹਾ ਸੀਗਾ, ਸਾਰੀਆਂ ਉਹ ਕਿਤੇ ਵੀ ਮਾਰਕੀਟ ਕਮੇਟੀ ਦੇ ਵਿੱਚ ਰਜਿਸਟਰਡ ਨਹੀਂ ਹੈਗੇ, ਮਾਰਕੀਟ ਕਮੇਟੀ ਨੂੰ ਕਿਤੇ ਨੋਟ ਨਹੀਂ ਕਰਵਾਇਆ ਹੋਇਆ, ਮਤਲਬ ਕਿ ਕਾਨੂੰਨ ਬੰਦੇ ਬਾਵਜੂਦ ਵੀ ਉਹ 2 ਨੰਬਰ ਚ ਹੀ ਕਿਤੇ ਜਾਣਗੇ, ਕਿਉਂਕਿ ਕਿਤੇ ਉਹਨਾਂ ਦੀ ਐਂਟਰੀ ਨਹੀਂ ਹੈਗੀ। ਮਾਰਕੀਟ ਕਮੇਟੀ ਜੋ ਉਹਨਾਂ ਦੀ ਐਂਟਰੀ ਹੈ ਨਹੀਂ, ਮਾਰਕੀਟ ਕਮੇਟੀ ਤੇ ਮੰਡੀ ਬੋਰਡ ਦੇ ਨਾਲ ਰਲ ਕੇ ਉਹ ਧਾਂਦਲੀ ਹੋ ਰਹੀ ਹੈ। ਚਲੋ ਬਹੁਤ ਧੰਨਵਾਦ ਹਰਨੀਕ ਸਿੰਘ ਇੰਗਰਾ ਸਰ, ਬਹੁਤ ਧੰਨਵਾਦ, ਮੇਰੇ ਕੋਲ ਵਕਤ ਨਹੀਂ ਹੈ ਸਰ। ਹਰਨੀਕ ਸਿੰਘ ਤੁਹਾਡਾ ਵੀ ਬਹੁਤ ਧੰਨਵਾਦ, ਚੰਨੀ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ, ਪ੍ਰਸਮ ਜੀਤ ਸਿੰਘ ਤੁਹਾਡਾ ਵੀ ਬਹੁਤ ਧੰਨਵਾਦ, ਹਰਨੀਕ ਸਿੰਘ ਹਰਾ ਨੇ ਇੱਕ ਗੱਲ ਕਹੀ ਸੀ ਕਿ ਸਾਰੀਆਂ ਸਿਆਸੀ ਪਾਰਟੀਆਂ ਇੱਕ ਪੇਜ ਤੇ ਆ, ਸਾਰੀ ਸੱਤਾ ਇੱਕ ਪੇਜ ਤੇ ਖੜੀ ਹੋਈ ਆ, ਤੇ ਇਸ ਡਿਬੇਟ ਦੇ ਵਿੱਚ ਇਹ ਪਤਾ ਲੱਗ ਰਿਹਾ ਕਿ ਕਿਸ ਤਰੀਕੇ ਨਾਲ ਸਾਰੀ ਸੱਤਾ ਤੇ ਸਿਆਸਤ ਕਰਦੀ ਹੈ, ਪਰ ਕਿੰਨੀ ਗੱਲ ਤੁਰੀ ਆ, ਅਸੀਂ ਇਹ ਸਵਾਲ ਕੀਤਾ ਸੀਗਾ, ਗੱਲ ਤੁਰੀ ਆ, ਚੰਗੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ, ਇਸ ਗੱਲਬਾਤ ਦਾ ਸਿੱਟਾ ਕੀ ਨਿਕਲੇਗਾ, ਨਤੀਜਾ ਕੀ ਨਿਕਲੇਗਾ, ਅਸੀਂ ਉਸ ਲਈ ਲੰਬਾ ਇੰਤਜ਼ਾਰ ਕਰਨ ਦੇ ਲਈ ਤਿਆਰ ਬੈਠੇ ਹਾਂ। ਕਿਸਾਨ ਇਹ ਗੱਲ ਕਹਿ ਰਹੇ ਆ, ਪਰ ਇਹ ਇੱਕ ਚੰਗਾ ਸੰਕੇਤ ਹੈਗਾ ਕਿ ਗੱਲਬਾਤ ਹੋਣੀ ਸ਼ੁਰੂ ਹੋਈ ਹੈ, ਟੇਬਲ 'ਤੇ ਬੈਠਣਾ ਸ਼ੁਰੂ ਹੋਇਆ, ਜੋ ਗੱਲਬਾਤ ਅੱਗੇ ਵੱਧਦੀ ਹੈ, ਸੰਵਾਦ ਹੁੰਦਾ, ਅਤੇ ਉਦੋਂ ਕੁਛ ਰਾਹ ਨਿਕਲਣ ਦੇ ਜਿਹੜੇ ਤਰੀਕੇ ਆ ਉਹ ਵੀ ਬਾਹਰ ਨਿਕਲ ਸਕਦੇ ਆ। ਅਸੀਂ ਇਸੇ ਆਸ ਵਿੱਚ ਆ, ਆਸ਼ਾਵਾਦੀ ਹੋਣਾ ਪਵੇਗਾ, ਹੋ ਸਕਦਾ ਕਦੇ ਕੇਂਦਰ ਸਰਕਾਰ ਦਾ ਵੀ ਦਿਲ ਪਸੀਜੇ, ਉਮੀਦ ਤਾਂ ਕਰ ਸਕਦੇ ਹਾਂ। ਜੇ ਕੇਂਦਰ ਸਰਕਾਰ ਆਪਦੇ ਇਹਨਾਂ ਕਦਮਾਂ ਤੋਂ ਪਿੱਛੇ ਨਹੀਂ ਹਟਦੀ, ਕਿਸਾਨ ਕਹਿੰਦੇ ਅਸੀਂ ਤਿਆਰ ਬੈਠੇ ਹਾਂ, ਚਾਹੇ ਸਾਲ ਲੱਗ ਜਾਵੇ ਚਾਹੇ 2 ਸਾਲ ਲੱਗ ਜਾਵੇ, ਬਹੁਤ ਸਾਰੇ ਸਵਾਲ ਹੈ। ਮੈਰਾਥਨ ਮੰਥਨ ਹੋਇਆ, ਉਸ ਤੋਂ ਬਾਅਦ ਅੱਗੇ ਕੀ ਹੋਊਗਾ, ਜਿਹੜੀ ਵੀ ਅਪਡੇਟ ਹੋਊਗੀ ਲੈ ਕੇ ਆਊਗਾ। ਬਹੁਤ ਧੰਨਵਾਦ।